जस टीवी देख रहे हो तुसीं, मैं के पी सिंह टू द पॉइंट में तुहाडा स्वागत करदा। राजस्थान विच राजनीति इन्नी कु तपी हुई है कि वड्डे वड्डे सियासतदानां दे सन्मान ते अपमान दा जिक्र होण लग पिया। देश दे विच असल मुद्दे आ उपासे कीते जा रहे हैं, पर इह सियासत दा जिहड़ा मुद्दा हैगा इस नूं वी बरीकी नाल समझणा पवेगा। सन्मान ते अपमान दा सियासतदानां दा कल्ला जिक्र नहीं होना चाहिए, इन्हां दे कनैक्शन दा जिक्र नहीं होना चाहिए। असीं गल करदे हां हमेशा देश दी आवाम दा फैसला, उनका सन्मान किया जा रहा है या उनका अपमान किया जा रहा है। सवाल तो यह है, सवाल यह भी पूछा कि देश की सियासत इस वेले किहड़े राह ते जा रही है, किहड़े ट्रैक ते जा रही है। इस सब दे विचाले सवाल इस करके पूछना लाजमी हो जाता है क्योंकि एक कल्ला बीजेपी जां कांग्रेस का रोल नहीं हैगा। देश की सियासत दे विचाले पिछले तीन दहाकों के जो कुछ हो रहा उसने देश की सियासत की एक नवी दिशा तय की है। तो नवी दिशा के विचाले की कुछ खत्म हो रहा है, कुछ शुरू हो रहा है, इस करके सवाल पूछ रही है किहड़े ट्रैक ते देश की सियासत। बड़ा सवाल इस डिबेट के रखा गया कि देश की सियासत में किहड़ी विचारधारा का खात्मा हो जाएगा। इस सवाल पर बहस करा कि पैनल साडा मौजूद हैगा, उन्हां दा तारुफ करा रहे हैं। एस एस चन्नी भारतीय जनता पार्टी के बुला रहे हैं, एच एस किंगरा कांग्रेस से बुला रहे हैं, प्रोफेसर मनजीत सिंह पोलिटिकल एनालिस्ट है, तिना मेहमानों का बहुत स्वागत करते हैं। बिना टाइम ले मैं सीधा सवाल प्रोफेसर मनजीत सिंह तुहानू करदा, देश की सियासत इस वेले किहड़े ट्रैक पर है, फटाफट जवाब दियो, मैं फिर चर्चा अगे खोलनी है। हाँ बिल्कुल, मैं इतने कोई बहुत लंबी गल नहीं के पी सिंह करूँगा, पर एक गल सानू साफ हो जानी चाहिए है, जे देश की पार्लीमेंट च 43% एम पी योजे है जिन्हें क्रिमिनल केस आ 2014 की जी पार्लीमेंट सी 37% से, जे यूपी की असैम्बली दे विच इहोजे एम एल ए हैगे एड्डी वड्डी असैम्बली आ जिन्हें 36% के उत्ते क्रिमिनल केस हैगे आ, तो उन्हां चो ही चीफ मिनिस्टर बनने, उन्हां चो ही होम मिनिस्टर बनने, देश के भी सूबिया के भी, तो उन्हां चो ही प्रधानमंत्री बनने। तुसी इत्थों अंदाजा ला दो तुसी आइडियोलॉजी किहड़ी आ, विचारधारा किहड़ी आ, किधर नूं राजनीति जा रही है। पुरानियां गल्लां हो गईआं, इह भी गल्लां मैनूं पुरानियां लगदियां, इह हुण राइटिस्ट हो गई आ, इह फासिस्ट हो गई आ। इस वेले देश की राजनीति एक माफिया के हाथ च आ, और वह माफिया पिछले 30 सालों तो पहला वह बाहरों सपोर्ट करता सी, फिर वह हौली हौली अंदर आके बह गया। हुण इहदा साफ साफ केस है, बाहरों सपोर्ट करने वाले का दुबे जिहड़ा कानपुर वाला मारिया गया, और अंदरों वाला तुसीं कर्नाटक की सरकार समझदे आ कि किवें जिहड़ी बणी। सर माफिया किहड़ा, क्लीयर कर दो सर, माफिया कौन है, ਕਿਹੜੇ ਮਾਫੀਆ ਜ਼ਿਕਰ ਕਰ ਰਹੇ ਹੋ? ਨਹੀਂ ਨਹੀਂ ਬਿਲਕੁਲ ਬਿਲਕੁਲ, ਸਾਡੀਆਂ ਇੱਕ ਕਲੈਕਟਿਵ ਮਾਈਂਡ ਆਫ ਦਾ ਸਟੇਟ, ਭਾਵੇਂ ਉਹ ਦਿੱਲੀ ਵਾਲੀ ਯੂਨੀਅਨ ਗਵਰਨਮੈਂਟ ਆ, ਭਾਵੇਂ ਸੂਬਿਆਂ 'ਚ ਜਿਹੜੀਆਂ ਗਵਰਨਮੈਂਟਾਂ ਆ ਰਹੀਆਂ, ਕੁਛ ਕੁ ਨੂੰ ਛੱਡ ਲਓ, ਉਹ ਵੀ ਹੌਲੀ ਹੌਲੀ ਉਧਰ ਨੂੰ ਕੰਮ ਕਰ ਜਾਣਗੀਆਂ। ਇਸ ਵੇਲੇ ਕਿਸੇ ਪਾਰਟੀਆਂ ਦਾ ਰਾਜ ਨਹੀਂ ਹੈ ਕਿ ਜਿਨ੍ਹਾਂ ਦੇ ਪਾਰਟੀਆਂ ਦੇ ਪ੍ਰੋਗਰਾਮ ਆ, ਜਾਂ ਵਿਚਾਰਧਾਰਾਵਾਂ ਦਾ ਕੋਈ ਭੇੜ ਨਹੀਂ ਹੈ ਜਿਹੜੀਆਂ ਵਿਚਾਰਧਾਰਾਵਾਂ ਨੂੰ ਲੈ ਕੇ ਪਾਰਟੀਆਂ, ਭਾਵੇਂ ਉਹ ਕਾਂਗਰਸ ਸੀ ਜਾਂ ਹੋਰ ਲੈਫਟ ਸੀ ਜਾਂ ਹੋਰ ਸੈਂਟਰਿਸਟ ਸੀ, ਸਾਰੇ ਚੱਲੇ ਸੀ। ਇਸ ਵੇਲੇ ਜਿਹੜਾ ਵੀ ਧੱਕੇ ਦੇ ਨਾਲ ਮਨੀ ਤੇ ਮਸਲ ਪਾਵਰ ਦੇ ਨਾਲ ਕਬਜ਼ਾ ਕਰ ਜਾਂਦਾ ਉਹਦਾ ਰਾਜ ਚੱਲ ਰਿਹਾ, ਤੇ ਉਹਦੇ ਹੀ ਇਹ ਕਨਸੀਕਵੈਂਸਿਸ ਹੈਗੇ ਆ ਸਾਰਾ ਜੋ ਆਪਣੇ ਨੂੰ ਦੇਖਣ ਨੂੰ ਮਿਲ ਰਿਹਾ। ਠੀਕ ਹੈ, ਹਰਦੀਪ ਸਿੰਘ ਕਿੰਗਰਾ, ਮਨੀ ਪਾਵਰ ਮਸਲ ਪਾਵਰ ਇਹ ਵਿਚਾਰਧਾਰਾ ਜਨਮ ਲੈ ਰਹੀ ਹੈ, ਬਾਕੀ ਵਿਚਾਰਧਾਰਾ ਦਾ ਖਾਤਮਾ ਹੋ ਰਿਹਾ? ਮੈਂ ਪ੍ਰੋਫੈਸਰ ਸਾਹਿਬ ਦੇ ਵਿਚਾਰਾਂ ਨਾਲ ਕੁਝ ਹੱਦ ਤੱਕ ਸਹਿਮਤ ਹਾਂ। ਭਾਰਤ ਦੀ ਜਿਹੜੀ ਡੈਮੋਕ੍ਰੇਸੀ ਹੈ ਦੁਨੀਆ ਦੇ ਵਿੱਚ ਸਭ ਤੋਂ ਵੱਡੀ ਡੈਮੋਕ੍ਰੇਸੀ ਹੈ, ਪਰ ਇਹ ਡੈਮੋਕ੍ਰੇਸੀ ਸਿਰਫ ਇਲੈਕਸ਼ਨ ਤੱਕ ਸੀਮਤ ਹੈ। ਜਦੋਂ ਇਲੈਕਸ਼ਨ ਹੁੰਦੀ ਹੈ ਉਦੋਂ ਅਸੀਂ ਕਹਿੰਦੇ ਹਾਂ ਕਿ ਅਸੀਂ ਡੈਮੋਕ੍ਰੈਟਿਕਲੀ ਲੋਕਾਂ ਅਸੀਂ ਇਲੈਕਟ ਕਰਦੇ ਹਾਂ ਆਪਦੀ ਪਾਰਲੀਮੈਂਟ ਜਾਂ ਆਪਦੀ ਸਟੇਟ ਲੈਜਿਸਲੇਚਰ, ਲੇਕਿਨ ਇੱਕ ਵਾਰੀ ਇਲੈਕਟ ਹੋਣ ਤੋਂ ਬਾਅਦ ਜਿਹੜੀ ਵੀ ਪਾਰਟੀ ਪਾਵਰ ਦੇ ਵਿੱਚ ਆ ਜਾਂਦੀ ਹੈ, ਚਾਹੇ ਉਹ ਕੇਂਦਰ 'ਚ ਆ ਜਾਏ ਚਾਹੇ ਉਹ ਸੂਬੇ 'ਚ ਆ ਜਾਏ, ਉਹ ਆਪਣੀ ਮਨਮਾਨੀ ਕਰਦੀ ਹੈ। ਨਾ ਉਹਦੇ ਵਾਸਤੇ ਕੋਈ ਆਪੋਜੀਸ਼ਨ ਦਾ ਰੋਲ ਹੈ, ਨਾ ਉਹਦੇ ਵਾਸਤੇ ਕੋਈ ਪ੍ਰੈਸ਼ਰ। ਸਰ ਸ਼ੁਰੂ ਤਾਂ ਤੁਹਾਡੀ ਪਾਰਟੀ ਨੇ ਕੀਤਾ ਨਾ ਕਿੰਗਰਾ ਸਾਹਿਬ, ਸ਼ੁਰੂ ਤਾਂ ਤੁਹਾਡੀ ਪਾਰਟੀ ਨੇ ਕੀਤਾ, ਤਾਂ ਇਸ ਚੀਜ਼ ਨੂੰ ਢਾ ਕੇ ਆਪਦੀ ਮਨਮਾਨੀ ਕਰਦੇ ਆ ਇਸ ਭਾਰਤ ਦੇ ਵਿੱਚ ਸਾਡੇ ਦੇ ਵਿੱਚ। ਔਰ ਸਾਡੀ ਡੈਮੋਕ੍ਰੇਸੀ ਜਿਹੜੀ ਹੈ ਫਾਲਟੀ ਹੈ, ਸਾਡਾ ਸੰਵਿਧਾਨ ਫਾਲਟੀ ਹੈ। ਕਿੰਗਰਾ ਸਾਹਿਬ ਸੰਵਿਧਾਨ ਦੇ ਵਿੱਚ ਇਨਹੇਰੈਂਟ ਡਿਫੈਕਟਸ ਹੈ। ਕਿੰਗਰਾ ਸਾਹਿਬ ਤੁਹਾਡੀ ਪਾਰਟੀ ਨੇ ਸ਼ੁਰੂ ਕੀਤਾ ਇਹ, ਬੀਜੇਪੀ ਨੇ ਤਾਂ ਲਾਈਨ ਲੰਬੀ ਕੀਤੀ ਹੈ ਤੁਹਾਡੀ। ਦੇਖੋ ਮੈਂ ਤੁਹਾਨੂੰ, ਤੁਸੀਂ ਮੈਨੂੰ ਇੱਕ ਜਨਰਲ ਸਵਾਲ ਪੁੱਛਿਆ, ਜਦੋਂ ਤੁਸੀਂ ਪਾਰਟੀ ਦਾ ਸਵਾਲ ਪੁੱਛੋਗੇ ਉਦੋਂ ਮੈਂ ਆਪਦੀ ਪਾਰਟੀ ਨੂੰ ਡਿਫੈਂਡ ਕਰਾਂਗਾ। ਸਰ ਪਾਰਟੀ ਦਾ ਸਵਾਲ ਹੀ ਕਰ ਰਿਹਾ ਨਾ, ਹੁਣ ਪਾਰਟੀ ਦਾ ਸਵਾਲ ਕਰ ਰਿਹਾ ਮੈਂ।
No, no. What ails the democracy of this country? It is the constitution which is also a bit faulty. We must modify our constitution to ensure that this doesn't happen. What is happening today? And that is why I am talking general politics. Se bol rahe hun tusi party tusi democracy nu hi faulty kehta, samvidhan nu hi faulty kehta, sara si khade kithe hain fir? Fir samman apman kada hoya? AP tusi sawal hi eho ja kita si. ਤੁਸੀਂ ਜੇ ਪਾਰਟੀ ਦਾ ਸਵਾਲ ਕਰੋ ਪਾਰਟੀ ਹੁਣ ਕਿੱਥੇ ਮੈਂ ਭਾਰਤ ਨੂੰ ਭਾਰਤ ਕਹਿਣਾ ਇਹਨੂੰ ਹਿੰਦੁਸਤਾਨ ਕਹਿਣਾ ਵੀ ਮੇਰਾ ਆਬਜੈਕਸ਼ਨ ਹੈ ਉਹਦੇ ਉੱਤੇ ਕਿਉਂ ਲੋਕ ਇਹਨੂੰ ਹਿੰਦੁਸਤਾਨ ਕਹਿੰਦੇ ਆ ਭਾਰਤ ਦਾ ਪ੍ਰਧਾਨ ਮੰਤਰੀ ਇਹਨੂੰ ਕਿਉਂ ਹਿੰਦੁਸਤਾਨ ਕਹਿੰਦਾ ਹੈ ਇਹ ਮੇਰਾ ਆਬਜੈਕਸ਼ਨ ਹੈ ਇਸ ਗੱਲ ਦੇ ਉੱਤੇ ਲੈਟ ਮੀ ਟਾਕ ਵੈਰੀ ਫ੍ਰੈਂਕਲੀ ਔਨ ਥੀਸ ਇਸ਼ੂਜ਼ ਚਲੋ ਠੀਕ ਠੀਕ ਹੈ ਕਿੰਗਰ ਕਿੱਥੇ ਜਾ ਰਹੇ ਹਾਂ ਅਸੀਂ ਠੀਕ ਹੈ ਕਿੰਗਰ ਜਾ ਰਹੇ ਹਾਂ ਦੇਸ਼ ਨੂੰ ਕਿੱਥੇ ਜਾ ਰਹੇ ਹਾਂ ਡੈਮੋਕ੍ਰੇਸੀ ਨੂੰ ਤੁਹਾਨੂੰ ਇਹ ਲੱਗਦਾ ਪਿਆ ਇੱਕ ਮਿੰਟ ਕਿੰਗਰ ਸਾਹਿਬ ਥੋੜਾ ਸਪਸ਼ਟ ਕਰ ਦਿਓ ਮੈਨੂੰ ਤੁਹਾਨੂੰ ਇਹ ਲੱਗਦਾ ਪਿਆ ਕਿ ਜਿਹੜੇ ਭਾਰਤ ਦੇ ਪ੍ਰਧਾਨ ਮੰਤਰੀ ਜਿਹੜਾ ਜਿਹੜੇ ਮੁੱਦਿਆਂ ਦਾ ਜ਼ਿਕਰ ਕਰਦੇ ਆ ਉਹਦੇ ਨਾਲ ਤੁਹਾਡੀ ਵਿਚਾਰਧਾਰਾ ਦਾ ਅੰਤ ਹੋ ਰਿਹਾ ਇਹ ਕਹਿਣਾ ਚਾਹ ਰਹੇ ਹੋ ਤੁਸੀਂ ਦੇਖੋ ਕੋਈ ਮੁੱਦੇ ਹੈ ਹੀ ਨਹੀਂ ਗਏ ਮੁੱਦਾ ਹੈ ਪਾਵਰ 'ਚ ਕਿਵੇਂ ਰਿਹਾ ਜਾਵੇ ਮੁੱਦਾ ਇੱਕੋ ਹੀ ਹੈ ਸਟੇਟਾਂ ਦੀਆਂ ਅਸੈਂਬਲੀਆਂ ਕਿਸ ਤਰ੍ਹਾਂ ਤੋੜੀਆਂ ਜਾਣ ਕਿਸ ਤਰ੍ਹਾਂ ਉੱਥੇ ਆਪੋਜੀਸ਼ਨ ਦੀਆਂ ਸਰ ਤੁਹਾਡੇ ਤੋਂ ਹੀ ਸਿੱਖਿਆ ਹੋ ਵੀ ਮੈਂ ਕਿੰਗਰ ਸਾਹਿਬ ਫੇਰ ਉਹੀ ਗੱਲ ਕਰ ਰਿਹਾ ਤੁਸੀਂ ਉਹਦਾ ਜਵਾਬ ਨਹੀਂ ਦੇ ਰਹੇ ਮੈਨੂੰ ਤੁਹਾਡੇ ਤੋਂ ਹੀ ਸਿੱਖਿਆ ਉਹ ਫਿਰ ਉਹੀ ਗੱਲ ਸਾਡੇ ਤੋਂ ਚੰਗੀਆਂ ਗੱਲਾਂ ਸਿੱਖ ਲੈਂਦੇ ਬੈਂਕ ਨੈਸ਼ਨਲਾਈਜੇਸ਼ਨ ਅਸੀਂ ਕੀਤੀ ਹੈ ਲੈਂਡ ਕੰਸੋਲੀਡੇਸ਼ਨ ਅਸੀਂ ਕੀਤੀ ਹੈ ਰਾਜਾਂ ਦੇ ਪ੍ਰਿਵੀ ਪਰਸ ਅਸੀਂ ਖਤਮ ਕੀਤੇ ਹੈ ਚੰਗੀਆਂ ਗੱਲਾਂ ਵੀ ਕੀਤੀਆਂ ਅਸੀਂ ਪੰਜਾਬ ਉਹ ਸਿੱਖ ਲੈਂਦੇ ਜੇ ਕੋਈ ਮਾੜੀ ਗੱਲ ਸਾਤੋਂ ਹੋਈ ਆ ਉਹੀ ਸਿੱਖਣੀ ਸੀ ਠੀਕ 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 ਹੈ ਠੀਕ ਹੈ ਚੰਨੀ ਸਾਹਿਬ ਪ੍ਰਸਮ ਮਜੀਤ ਸਿੰਘ ਨੇ ਇੱਕ ਗੱਲ ਕਹੀ ਹੈ ਕਿ ਮਾਫੀਆ ਚਲਾ ਰਿਹਾ ਦੇਸ਼ ਦੀ ਸਿਆਸਤ ਨੂੰ ਸਰ ਤੁਸੀਂ ਇਹਨਾਂ ਇਤਫਾਕ ਰੱਖਦੇ ਹੋ ਦੂਜਾ ਸਵਾਲ ਇਹ ਹੈ ਚੰਨੀ ਸਾਹਿਬ ਜਿਹੜੇ ਕਿੰਗਰਾ ਸਾਹਿਬ ਕਹਿ ਰਹੇ ਆ ਕਿ ਡੈਮੋਕ੍ਰੇਸੀ ਫਾਲਟੀ ਆ ਸੰਵਿਧਾਨ ਫਾਲਟੀ ਆ ਇਹਦਾ ਜਵਾਬ ਦੇ ਦਿਓ ਚੰਨੀ ਸਾਹਿਬ ਦੇਖੋ ਜਿਸ ਤੱਕ ਮਾਫੀਆ ਦੀ ਗੱਲ ਹੈਗੀ ਹੈ ਮੈਂ ਕਹਾਂਗਾ ਕਿ ਇੱਕ ਬਹੁਤ ਵੱਡਾ ਮੁਲਕ ਹੈ ਉਹਦੇ ਵਿੱਚ ਚੰਗੇ ਬੰਦੇ ਵੀ ਨੇ ਮਾੜੇ ਬੰਦੇ ਵੀ ਨੇ ਬਦਮਾਸ਼ ਵੀ ਨੇ ਹਿਸਟਰੀ ਸ਼ੀਟਰ ਵੀ ਨੇ ਸਾਰੇ ਕੁਛ ਨੇ ਪਰ ਉਹਦਾ ਮਤਲਬ ਇਹ ਨਹੀਂ ਹੈਗਾ ਕਿ ਜਿਹੜੀਆਂ ਸਾਡੀ ਸਰਕਾਰਾਂ ਨੇ ਉਹਨਾਂ ਨੂੰ ਮਾਫੀਆ ਚਲਾ ਰਹੇ ਮਾਫੀਆ ਦਾ ਕੋਈ ਨਿੱਕਾ ਮੋਟਾ ਰੋਲ ਲੋਕਲ ਲੈਵਲ 'ਤੇ ਹੋ ਸਕਦਾ ਹੈ ਮੈਂ ਉਸ ਕੰਮ ਨੂੰ ਨਹੀਂ ਡਰਾਈ ਕਰਦਾ ਇਹ ਨਹੀਂ ਕਿ ਉਹ ਸਰਕਾਰ ਜਿਹੜੀ ਹੈਗੀ ਆ ਉਹਨੂੰ ਮਾਫੀਆ ਜਿਹੜਾ ਹੈਗਾ ਉਹ ਮਾਫੀਆ ਉਹਨੂੰ ਚਲਾ ਰਹੇ ਇੱਕ ਗੱਲ ਜਿਹੜਾ ਦੂਸਰਾ ਤੁਸੀਂ ਕਹਿ ਰਹੇ ਹੈ ਕਿ ਕਿੰਗਰਾ ਸਾਹਿਬ ਨੇ ਜਿਹੜਾ ਸਵਾਲ ਕੀਤਾ ਜੀ ਡੈਮੋਕ੍ਰੇਸੀ ਫਾਲਟੀ ਆ ਸੰਵਿਧਾਨ ਫਾਲਟੀ ਆ ਸਾਡਾ ਸੰਵਿਧਾਨ ਫਾਲਟੀ ਨਹੀਂ ਹੈਗਾ ਸੰਵਿਧਾਨ ਨੂੰ ਲਾਗੂ ਕਰਨ ਦੀ ਲੋੜ ਹੈ ਸੰਵਿਧਾਨ ਦਾ ਜਿਹੜਾ ਸਾਡਾ ਐਡਾ ਵਧੀਆ ਸੰਵਿਧਾਨ ਸਾਰੀਆਂ ਡੈਮੋਕ੍ਰੇਸੀਆਂ ਦਾ ਵਧੀਆ ਵਧੀਆ ਪਾਠ ਚੁੱਕ ਕੇ ਉਹਦੇ ਵਿੱਚੋਂ ਡੈਫਰੇਸ਼ਨ ਆਫ ਪਾਵਰ ਹੈਗੀ ਹੈ ਸੁਪਰੀਮ ਜੁਡੀਸ਼ਰੀ ਹੈ ਲੈਜਿਸਲੇਚਰ ਐਗਜ਼ੀਕਟਿਵ ਵੱਖਰੇ ਬਹੁਤ ਵਧੀਆ ਪਰ ਅਸੀਂ ਉਹਨੂੰ ਇੰਪਲੀਮੈਂਟ ਕਿੱਦਾਂ ਕਰਦੇ ਹਾਂ ਉਹ ਗੱਲ ਅਸਲੀ ਉਹ ਹੈਗੀ ਹੈ ਜੇ ਅਸੀਂ ਚਲੋ ਆਪਾਂ ਅੱਗੇ ਜਾ ਕੇ ਗੱਲ ਕਰਾਂਗੇ ਮੈਂ ਅੱਜ ਦੀ ਗੱਲ ਕਰਾਂਗਾ ਆਪਾਂ ਕਈ ਬਲੇਮ ਕਰੀਏ ਕਿਸੇ ਹੋਰ ਨੂੰ ਤੇ ਸਭ ਤੋਂ ਘਰ ਆਪਦਾ ਨਾ ਸੰਭਲਾ ਸੰਭਾਲਿਆ ਜਾ ਸਕੇ ਨਾ ਸੰਭਲੇ ਤੇ ਉਹਦੇ ਵਿੱਚ ਕਿਸੇ ਨੂੰ ਬਲੇਮ ਕਰਨਾ ਜਾਇਜ਼ ਨਹੀਂ ਹੈਗਾ ਜੇ ਘਰ ਸਾਰ ਉਹਨਾਂ ਤੋਂ ਨਹੀਂ ਸੰਭਾ ਜਾਂਦਾ ਤੇ ਆਪਾਂ ਇਨਕਮ ਟੈਕਸ ਦੀਆਂ ਰੇਡਾਂ ਕੋਈ ਪਾਉਣ ਲੱਗ ਪਏ ਫਿਰ ਨਹੀਂ ਉਹ ਦੈਟ ਇਜ਼ ਅ ਰੂਟੀਨ ਕਾਈਂਡ ਆਫ ਐਕਟੀਵਿਟੀ ਕਿਉਂਕਿ ਉਹਨਾਂ ਦੇ ਚਾਰ ਰੂਟੀਨ ਦੀ ਡੇਟ ਵੀ ਹੁੰਦੀ ਹੈ ਸਰ ਚੰਨੀ ਸਾਹਿਬ ਇਹ ਨਵਾਂ ਕੇਸ ਤਾਂ ਹੈ ਨਹੀਂ ਸੀ ਕੋਈ ਚੱਲੇ ਰਾਜਸਥਾਨ 'ਚ ਨਹੀਂ ਹੈਗਾ ਉਹ ਨੈਸ਼ਨਲ ਵਾਈਡ ਜਿਹੜੀਆਂ ਰੇਟਸ ਨੇ ਉਹ ਆਪਣਾ ਇੱਕ ਵੱਖਰਾ ਡਿਪਾਰਟਮੈਂਟ ਆ ਆਪਣੇ ਤੌਰ ਤੇ ਕੰਮ ਕਰ ਰਿਹਾ ਠੀਕ ਠੀਕ ਹੈ ਸਰ ਇੱਕ ਹੋਰ ਛੋਟਾ ਜਿਹਾ ਬ੍ਰੇਕ ਲਵਾਂਗੇ ਬ੍ਰੇਕ ਤੋਂ ਵਾਪਸ ਆਵਾਂਗੇ ਵਾਪਸ ਆ ਕੇ ਸਵਾਲ ਇਹ ਹੋਵੇਗਾ ਇਹਨਾਂ ਲੋਕਾਂ ਨੇ ਇਸ ਪੈਨਲਿਸਟ ਨੇ ਹਜੇ ਤੀਕਰ ਤੁਹਾਡੀ ਗੱਲ ਨਹੀਂ ਕੀਤੀ ਮੈਂ ਤੁਹਾਡੀ ਗੱਲ ਕਰਦਾ ਲੋਕ ਰਾਜ ਦੀ ਗੱਲ ਕਰਦਾ ਤੁਹਾਡੇ ਮਾਨ ਸਨਮਾਨ ਦੀ ਬਹਾਲੀ ਲਈ ਕੌਣ ਕੰਮ ਕਰ ਰਿਹਾ ਇਹ ਆਪਦਾ ਸਨਮਾਨ ਤੇ ਅਪਮਾਨ ਜੋੜੀ ਬੈਠੇ ਆ ਤੁਹਾਡੇ ਸਨਮਾਨ ਅਪਮਾਨ ਦਾ ਕੋਈ ਜ਼ਿਕਰ ਨਹੀਂ ਕਰਦਾ ਬ੍ਰੇਕ ਤੋਂ ਵਾਪਸ ਆ ਕੇ ਸਵਾਲ ਪੁੱਛੂੰਗਾ ਜਰੂਰ ਅਸਲ ਅਸੀਂ ਇਹ ਪੁੱਛ ਰਹੇ ਹਾਂ ਦੇਸ਼ ਦੀ ਸਿਆਸਤ ਵਿੱਚ ਕਿਹੜੀ ਵਿਚਾਰਧਾਰਾ ਦਾ ਖਾਤਮਾ ਹੋ ਜਾਵੇਗਾ ਪ੍ਰਸਮ ਅਜੀਤ ਸਿੰਘ ਮੈਂ ਤੁਹਾਡੇ ਤਿੰਨਾਂ ਕੋਲ ਸਵਾਲ ਲੈ ਕੇ ਆ ਚੁੱਕੇ ਹਾਂ ਪਹਿਲੇ ਸੈਗਮੈਂਟ ਦੇ ਤੁਸੀਂ ਕਿਸੇ ਨੇ ਆਵਾਮ ਦੀ ਗੱਲ ਹੀ ਨਹੀਂ ਕੀਤੀ ਇਹ ਜ਼ਿਕਰ ਸਰ ਆਵਾਮ ਦੇ ਸਨਮਾਨ ਅਪਮਾਨ ਦੀ ਕੋਈ ਗੱਲ ਨਹੀਂ ਹੋਣੀ ਚਾਹੀਦੀ ਕਦੇ ਨਹੀਂ ਉਹਨਾਂ ਦਾ ਤੇ ਇੰਨਾ ਕੀ ਸਨਮਾਨ ਆ ਕਿ ਵੋਟਾਂ ਵੇਲੇ ਜਿਹੜੀ ਇੱਕ ਅੱਧੀ ਬੋਤਲ ਜੇ ਮਿਲ ਜੇ ਤੇ ਬਸ ਇਹੀ ਉਹਨਾਂ ਨੂੰ ਆਨਰ ਕੀਤਾ ਜਾਂਦਾ ਨਹੀਂ ਸਰ ਸਾਰਿਆਂ ਨੂੰ ਆਪਾਂ ਸਾਰਿਆਂ ਨੂੰ ਇੱਕੋ ਰਸੇ ਨਹੀਂ ਬਣ ਸਕਦੇ ਪ੍ਰਸਮ ਅਜੀਤ ਸਿੰਘ ਜ਼ਿਆਦਾਤਰ ਇਸੇ ਤਰ੍ਹਾਂ ਹਾਲ ਹੈ ਦੇਖੋ ਕੋਈ ਵੀ ਜੇ ਡੈਮੋਕ੍ਰੇਸੀ ਚੱਲਣੀ ਆ ਜਿੱਥੋਂ ਇਹ ਇੰਸਟੀਟਿਊਸ਼ਨ ਆਏ ਆ ਇਹ ਇਵੋਲਵ ਹੋਏ ਇੰਸਟੀਟਿਊਸ਼ਨ ਆ ਉੱਪਰੋਂ ਪੈਰਾਸ਼ੂਟ ਨਾਲ ਸੁੱਟੇ ਗਏ ਇੰਸਟੀਟਿਊਸ਼ਨ ਨਹੀਂ ਆ ਡੈਮੋਕ੍ਰੇਸੀ ਸਾਡੇ ਇੱਥੇ ਫਿਊਡਲ ਸਿਸਟਮ ਨੂੰ ਕਦੀ ਚੰਗੇ ਤਰੀਕੇ ਨਾਲ ਬ੍ਰੇਕ ਕੀਤਾ ਨਹੀਂ ਆ ਪਾਇਲਟ ਆ ਜੋਤਿਰਾਦਿੱਤਿਆ ਸਿੰਧਿਆ ਹੈਗੇ ਆ ਕੌਣ ਹੈਗੇ ਆ ਸਾਰੇ ਕਿੱਥੋਂ ਆਏ ਆ ਹੋਰ ਜਿੰਨੇ ਵੀ ਸਾਡੇ ਰਾਜੇ ਆ ਇਹ ਐਵੇਂ ਠੀਕ ਹੈ ਕਹਿ ਰਹੇ ਆ ਹੁਣ ਕਾਂਗਰਸ ਦੇ ਪ੍ਰਵਕਤਾ ਕਿ ਦੇਖੋ ਜੀ ਅਸੀਂ ਉਹਨਾਂ ਦਾ ਪ੍ਰੀਵੀ ਪਰਸ ਖਤਮ ਕਰਤੇ ਜਾਂ ਆਹ ਕਰਤਾ ਉਹ ਕਰਤਾ
पूरी तरह उन्हां दी जे पिट तोड़ी हुंदी ते फिर यह हालत अज ना बनती वह दोबारा रजवाड़ा साही नहीं आती। एक तो यह बड़ी कमी रही है कांग्रेस ने कंप्रोमाइज किया उन्होंने जेडे असली जो जिस तरह चीन च होया चीन च जो उन्होंने फ्यूडलिज्म खत्म किया तो कर दिता फिर वह बचे नहीं है फिर वह दोबारा राजनीति च इन्ने भारी नहीं जगह जगह होंगे भावे राजस्थान की राजनीति हो भावे मध्य प्रदेश की होवे होरना सूबे भी यो हालत हैगी। दूजी गल जी कुछ गल् बड़िया इंपोर्टेंट आई कॉन्स्टिट्यूशन का इस वेले के पी सिंह जी बिल्कुल सस्पेंड है कॉन्स्टिट्यूशन कोई नहीं पुछ रहा उत्थे पिया जिथे पिया सहु चुक के वह काम खत्म हो गया राजनीति हुण कॉन्स्टिट्यूशन ना चल रही है तुसी ठीक है रेड क्यों पै रहे हैं प्रियंका नू चकता तुसी पिछली कंपेन जिहड़ी पहली कंपेन सी 2014 च उहदे च ही मोदी जी की कह रहे सीगे कांग्रेस मुक्त भारत की मानसिकता हैगी है की तुसी पार्टियां नू खत्म करना चाहुंदे हो की तुसी इत्थे एक फासिस्ट राज टाइप नहीं लैके आना चाहुंदे इहदा मतलब तुसी विरोधी पार्टियां दा खात्मा चाहुंदे हो इह छोटी गल आ कांग्रेस मुक्त भारत मतलब खत्म कर देंगे वो कर रहे हैं लगातार हो रही है और कुछ कांग्रेस की जी अपने आप कर दूंगी जो हालात देश के अंदर बने इस कांग्रेस ने मैं ये निक्की दो गल बड़ी छोटिया 2003 के वोरा कमेटी की रिपोर्ट बनाई कि क्रिमिनलाइजेशन ऑफ पॉलिटिक्स राजनीति का जो इस किस्म का अपराधीकरण हो रहा उसनों रोकया जाना चाहिए होर भी रिपोर्ट आई उन्होंने कहा कि क्रिमिनल्स अंदर वड़ गए वो ताकतवर हो गए और बाहरों बैठ के इन्हें ताकतवर हो गया कि बाहरों बैठ के भी सरकारां नू गाइड करके चला रहे हैं एक अज भी नहीं 30 साल पहले हो गया 2003 वो रिपोर्टा डिस्कस हुई मुड़ के शेल्व कर दी किसी ने कोई परवाह नहीं की थी। मालीमथ जस्टिस मालीमथ चीफ जस्टिस केरला के उन्होंने रिपोर्ट दी कि सानू क्रिमिनल जस्टिस सिस्टम ठीक करना चाहिए कोई वो गलबात नहीं होंगी अः जरा थुथुकुड़ी जरा केरला के डिस्ट्रिक्ट जो पुलिस के अंदर पुलिस स्टेशन के अंदर मारिया गया है जो मैं सियासत की गल करदा सत्ता कौन चला रहा है कहने माफिया चला रहा है जो मैं आवाम की गल करदा कहने शराब से वेख रहे हैं सर कोई हैगा बचिया नजर च सारी खत्म हो गया सब कुछ देखो देखो मैं किसी नूं शर्मिंदा करन लई नहीं कह रहा उन्होंने नकारता मार्जिनलाइज करता हासिया के उत्ते तक दिता गया कि उन्होंने होश ही नहीं डेमोक्रेसी चला जवाबदेही मंगने उन्होंने रोजमर्रा के जीवन दे एक दो डंग की रोटी का पिया है जिन्हां लोगों जो पैदल 2000 किलोमीटर चल के गए है तुम समझते हो कि वह डेमोक्रेसी चला डेमोक्रेसी इलेक्टेड डिजालोजी या कलियां पार्टियां या नुमाइंदे भेजने नाल नहीं चलती के पी सिंह जी डेमोक्रेसी चुन तो बाद लोगों की जवाबदेही करने उत्ते चलती है जिहड़ी कि असीं लोग कर नहीं सकते क्योंकि सानू ते अपना ही डेल नहीं हैगा। ठीक है चन्नी साहब तुहानू तो सवाल यह पुछने चाहिए सी जदों उत्थे सचिन पायलट दे इह सारा मामला खड़ा हुंदा है भी तुसी लोगों नाल जिहड़े वादे कीते सी उह किन्ने पूरे कीते तुसी सर उन्हां नूं सवाल यह करदे पए आ कि तुसी आपदा मसला निबेड़ो इधरों असी थोड़ी थोड़ी चिनक लाई जावांगे आपां ते सर जे तुसी विरोधी धिर च बैठे हो उन्हां नूं सवाल तां यह पुछो तुसी लोगों लई काम की करदे पए हो लोग तां तुहाडे लई मनफी है सर उत्थे चन्नी साहब देखो जिहड़ी प्रोफेसर गल कर रहे ने जिहड़ी साडी डेमोक्रेसी है 70 साल पुरानी डेमोक्रेसी है और बड़ी मैच्योर डेमोक्रेसी है और उस मैच्योर डेमोक्रेसी ने हमेशा ही अपनी मैच्योरिटी एग्जिबिट किया नेशन वाइड और बिना किसी गल तो जिहड़ियां जे सारी सारा कंट्री इन वन गो इन वन वेव दे विच जाके वोटा पाता हैगा तो वह लोगों नूं बहुत ज्यादा उन्होंने सारा कुछ देखा है और जिहड़े लोगों के राइट ने फंडामेंटल राइट कह लो या दूसरे राइट कह लो वह भी चन्नी साहब बहुत खूबसूरत गल कही है तुसी खूब बहुत खूबसूरत गल कही है 70 साल की डेमोक्रेसी तुसी जिक्र किया तुसी इहनूं मैच्योर डेमोक्रेसी कहने हो हालांकि कई लोग इहनूं इमैच्योर डेमोक्रेसी भी कहते हैं। चन्नी साहब मेरा सवाल इस करके सीगा जिहड़े लोगों ने वोटा तुहाडे खिलाफ पाईआं तुसी उहनां लोगों नूं ही आपदे विच शामिल करना चाह रहे हो सर ये डेमोक्रेसी का कारण कौन करदा पिया
ਇਹ ਬਿਲਕੁਲ ਗੱਲ ਗਲਤ ਹੈਗੀ ਹੈ ਕਿ ਬੀਜੇਪੀ ਵੱਲੋਂ ਕੋਈ ਪਹਿਲ ਹੈ ਜਾਂ ਕੋਈ ਸ਼ਰਾਰਤ ਹੈ ਜਾਂ ਕੋਈ। ਸਰ ਮੈਂ ਇਕੱਲੇ ਰਾਜਸਥਾਨ ਦਾ ਜ਼ਿਕਰ ਨਹੀਂ ਕਰ ਰਿਹਾ, ਮੈਂ ਪਹਿਲਾਂ ਵੀ ਕਲੀਅਰ ਕੀਤਾ ਸੀਗਾ, ਮੈਂ ਮੱਧ ਪ੍ਰਦੇਸ਼ ਦਾ ਜ਼ਿਕਰ ਵੀ ਕਰ ਰਿਹਾ, ਮੈਂ ਕਰਨਾਟਕਾ ਦਾ ਜ਼ਿਕਰ ਵੀ ਕਰ ਰਿਹਾ, ਮੈਂ ਮਹਾਰਾਸ਼ਟਰ ਦਾ ਜ਼ਿਕਰ ਵੀ ਕਰ ਰਿਹਾ, ਮੈਂ ਜੰਮੂ ਕਸ਼ਮੀਰ ਦਾ ਜ਼ਿਕਰ ਵੀ ਕਰ ਰਿਹਾ। ਸਰ ਜਿੱਥੇ ਜੋੜ ਤੋੜ ਕਰਕੇ ਸਰਕਾਰਾਂ ਬਣੀਆਂ। ਦੇਖੋ ਮੈਂ ਤੁਹਾਨੂੰ ਅਸਲੀ ਗੱਲ ਜਿਹੜੀ ਹੈ ਉਹ ਤੁਹਾਨੂੰ ਮੈਂ ਦੱਸਦਾ। ਅੱਜ ਕੱਲ ਇਹਦਾ ਕਪਿਲ ਸਿੱਬਲ ਜੀ ਦਾ ਟਵੀਟ ਸੀਗਾ ਕਿ ਅਸੀਂ ਉਦੋਂ ਜਾਗਾਂਗੇ ਜਦੋਂ ਸਾਰੇ ਘੋੜੇ ਹਸਪਤਾਲ ਤੋਂ ਬਾਹਰ ਹੋ ਗਏ। ਇਹ ਪ੍ਰੋਬਲਮ ਕੀ ਹੈਗੀ ਹੈ ਕਿ ਜਿਹੜੀ ਟੋਪ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਖਾਸ ਕਰਕੇ ਜਿਹੜੇ ਸਾਡੇ ਸ਼੍ਰੀ ਰਾਹੁਲ ਗਾਂਧੀ ਜੀ ਨੇ ਜਾਂ ਕੋਈ ਹੋਰ ਇੱਦਾਂ ਦੇ ਬੰਦੇ ਨੇ, ਦੇ ਆਰ ਫੀਲਿੰਗ ਇਨਸਿਕਿਓਰ ਫਰੋਮ ਦਾ ਕੰਪੀਟੀਸ਼ਨ ਆਫ ਦਾ ਪੀਪਲ ਲਾਈਕ ਪਾਇਲਟ ਹੈ ਚਾਹੇ ਉਹ ਸਿੰਧਿਆ ਸਾਹਿਬ ਨੇ। ਇਹ ਉਹਨਾਂ ਤੋਂ ਡਰਦੇ ਨੇ, ਉਹਨਾਂ ਨੂੰ ਹੰਬਲਡ ਕਰਦੇ ਨੇ ਔਰ ਉਹਨਾਂ ਨੂੰ ਹਿਊਮੀਲੀਏਟ ਕਰਦੇ ਨੇ। ਇਹ ਜਿਹੜੇ ਜਿਵੇਂ ਸਚਿਨ ਪਾਇਲਟ ਹੈ, ਇਹ ਤਾਂ ਜੀਨ ਦੇ ਵਿੱਚ ਕਾਂਗਰਸ ਹੈਗੀ ਹੈ ਜੀ ਇਹਨਾਂ ਬੰਦਿਆਂ। ਮੇਰਾ ਸਵਾਲ ਫਿਰ ਚੰਨੀ ਸਾਹਿਬ ਹੋ ਰਿਹਾ, ਹਿਊਮੀਲੇਟ ਤਾਂ ਲੋਕਾਂ ਨੂੰ ਕੀਤਾ ਜਾ ਰਿਹਾ ਜਿਨ੍ਹਾਂ ਨੇ ਫਤਵਾ ਕੋਈ ਹੋਰ ਦਿੱਤਾ, ਤੇ ਸਿਆਸਤ ਉਹਨਾਂ ਨੂੰ ਹਿਊਮੀਲੇਟ ਕਰਦੀ ਪਈ ਆ, ਰਲ ਕੇ ਕਰਦੀ ਪਈ ਆ। ਚੰਨੀ ਸਾਹਿਬ ਮੈਂ ਤਾਂ ਇਹ ਸਵਾਲ ਕਰ ਰਿਹਾ। ਕੇਬੀ ਜੀ ਗੱਲ ਇਹ ਹੈਗੀ, ਮੈਂ ਕਿਹਾ ਆਪਾਂ ਨਾ ਥੋੜ੍ਹਾ ਜਿਹਾ ਇਹਨੂੰ ਮਿਕਸਅਪ ਕਰ ਰਹੇ ਹਾਂ, ਜਾਂ ਤਾਂ ਅਸੀਂ ਸਰਕਾਰ ਦੀ ਗੱਲ ਕਰੀਏ ਜਾਂ ਅਸੀਂ ਲੋਕਾਂ ਦੀ ਗੱਲ ਕਰੀਏ, ਕਿਉਂਕਿ ਲੋਕਾਂ ਨੂੰ ਤਾਂ ਪੰਜ ਸਾਲ ਸਰਕਾਰ ਲੋਕਾਂ ਨੇ ਚੁਣੀ ਹੈ। ਚੰਨੀ ਸਾਹਿਬ ਲੋਕਾਂ ਦੀ ਗੱਲ ਕਰੂੰਗਾ ਮੈਂ, ਲੋਕਾਂ ਦਾ ਮੰਚ ਹੈ ਇਹ। ਚੰਨੀ ਸਾਹਿਬ ਇਹ ਪ੍ਰੋਬਲਮ ਜਿਹੜੀ ਹੈਗੀ ਇਸ ਵੇਲੇ ਉਹ ਲੋਕਾਂ ਦੀ ਨਹੀਂ ਹੈਗੀ, ਲੋਕ ਤਾਂ ਉੱਥੇ ਖੜੇ ਨੇ ਜਿੱਥੇ ਖੜੇ ਨੇ। ਇਹ ਪ੍ਰੋਬਲਮ ਤਾਂ ਇਹ ਹੈਗੀ ਹੈ ਕਿ ਸਾਥੋਂ ਆਪਣਾ ਘਰ ਨਹੀਂ ਸੰਭਾਲਿਆ ਜਾ ਰਿਹਾ ਕਾਂਗਰਸ ਕੋਲੋਂ, ਇਹਨਾਂ ਤੋਂ ਆਪਣੇ ਬੰਦੇ ਨਹੀਂ ਕੰਟਰੋਲ ਹੋ ਰਹੇ। ਉਹ ਕੋਈ ਜਿਹੜੀ ਚੀਜ਼ ਵਿਕਣ ਯੋਗ ਹੁੰਦੀ ਹੈ, ਵਿਕਣ ਵਾਲੀ ਹੁੰਦੀ ਹੈ, ਉਹੀ ਚੀਜ਼ ਵਿਕ ਸਕਦੀ ਹੈ। ਜਿਹੜੀ ਚੀਜ਼ ਹੈ ਜਿਹੜੀ ਵਿਕਣੀ ਨਹੀਂ, ਉਹਦਾ ਮੁੱਲ ਹੀ ਨਹੀਂ ਕੋਈ। ਕੇਪੀ ਸਿੰਘ ਮੈਂ ਨਿੱਕਾ ਜਿਹਾ ਠੀਕ ਹੈ, ਹਾਂ ਬੋਲੋ ਪ੍ਰੋਫੈਸਰ ਨਿੱਕੀ ਜੀ ਇੰਟਰਵੈਂਸ਼ਨ ਕਰੂੰਗਾ, ਉਦੋਂ ਬਾਅਦ ਫਿਰ ਕਾਂਗਰਸ ਦੇ ਪ੍ਰਵਕਤਾ ਬੋਲਣਗੇ। ਮੇਰਾ ਇਹ ਕਹਿਣਾ ਕਿ ਜਿਹੜਾ ਗੁਜਰਾਤ ਮਾਡਲ ਇਹ ਲੈ ਕੇ ਆਏ ਸੀ, ਉਹ ਇਕੱਲਾ ਅਰਥ ਵਿਵਸਥਾ ਦਾ ਮਾਡਲ ਨਹੀਂ ਸੀ, ਉੱਥੇ ਕਾਂਗਰਸ ਨੂੰ ਕਿਵੇਂ ਤਹਿਸ ਨਹਿਸ ਕੀਤਾ ਉਹ ਗੁਜਰਾਤ ਮਾਡਲ ਵੀ ਸੀਗਾ। ਲਗਾਤਾਰ ਜਿਹੜਾ ਵੀ ਕਾਂਗਰਸ ਦਾ ਲੀਡਰ ਉੱਥੇ ਆ, ਲੀਡਰ ਕਿੰਨੇ ਚਿਰ ਤੋਂ ਕਾਂਗਰਸ ਬਿਲਕੁਲ ਇੱਕ ਹਾਸ਼ੀਏ ਤੇ ਤੱਕੀ ਹੋਈ ਆ, ਕਦੀ ਉਹਨਾਂ ਨੂੰ ਉੱਠਣ ਨਹੀਂ ਦਿੱਤਾ। ਆਪਣੇ ਜਿਹੜੀ ਹੁਣ ਸਿੱਬਲ ਜਿਹੜੀ ਕਹਿ ਰਹੇ ਚੰਨੀ ਸਾਹਿਬ, ਸਿੱਬਲ ਜੀ ਜਿਹੜੀ ਕਰ ਰਹੇ ਆ ਆਪਣੇ ਚਿੰਤਾ ਪ੍ਰਗਟ ਕਰ ਰਹੇ ਆ ਵੀ ਜੇ ਤੁਸੀਂ ਘੋੜੇ ਇਹੋ ਜਿਹੇ ਲੈ ਆਓਗੇ ਜਿਹੜੇ ਵਿਕਣ ਵਾਲੇ ਆ ਮੰਡੀ ਦੇ ਵਿੱਚ, ਤਾਂ ਫਿਰ ਵਿਕਣਗੇ। ਸਰ ਜੇ ਘੋੜੇ ਇਹਨਾਂ ਨੇ ਖੁੱਲੇ ਛੱਡੇ ਆ ਤੇ ਉਹ ਰਕਾਬ ਤੇ ਪੈਰ ਰੱਖਣਗੇ ਨਾ ਸਰ ਉਹ। ਚਲੋ ਮੈਂ ਆ ਰਿਹਾ ਸਰ, ਮੈਂ ਆ ਰਿਹਾ ਕਾਂਗਰਸ ਵਾਪਸ ਆਊਂਗਾ, ਇੱਕ ਛੋਟਾ ਬ੍ਰੇਕ ਲੈ ਲਈਏ, ਬ੍ਰੇਕ ਤੋਂ ਵਾਪਸ ਆ ਕੇ ਹੋਰ ਸਵਾਲ ਹੋਣਗੇ ਜ਼ਰੂਰ, ਕਿਹੜੇ ਟਰੈਕ 'ਤੇ ਦੇਸ਼ ਦੀ ਸਿਆਸਤ, ਦੇਸ਼ ਦੀ ਸਿਆਸਤ ਵਿੱਚ ਕਿਹੜੀ ਵਿਚਾਰਧਾਰਾ ਦਾ ਖਾਤਮਾ ਹੋ ਜਾਵੇਗਾ। ਹਰਦੀਪ ਸਿੰਘ ਕਿੰਗਰਾ, ਮੈਂ ਸਰ ਸਵਾਲ ਵਾਰ ਵਾਰ ਪੁੱਛ ਚੁੱਕਿਆ ਪਰ ਮੈਨੂੰ ਸਿੱਧਾ ਜਵਾਬ ਨਹੀਂ ਮਿਲ ਪਾ ਰਿਹਾ, ਮੈਂ ਸਵਾਲ ਥੋੜ੍ਹਾ ਜਿਹਾ ਸਿੱਧਾ ਕਰ ਦਿੰਦਾ। ਜਿਹੜੇ ਦੇਸ਼ ਦੀ ਆਵਾਮ ਫੈਸਲਾ ਸੁਣਾਉਂਦੀ ਹੈ, ਫਤਵਾ ਦਿੰਦੀ ਹੈ, ਜਿਹੜੀ ਤੁਹਾਡੀ ਹਾਈਕਮਾਨ ਹੈ ਤੁਹਾਡੀਆਂ ਪਾਰਟੀਆਂ ਦੀ, ਉਸ ਫਤਵੇ ਨੂੰ ਨਹੀਂ ਕਬੂਲਦੀ, ਉਹ ਮੰਨਦੀ ਆ ਜੋ ਉਹਨਾਂ ਨੂੰ ਸੂਟ ਕਰਦਾ। ਜੇ ਸਿਲਵਰ ਸਪੂਨ ਵਾਲਾ ਕੋਈ ਹੈਗਾ ਉਹਨੂੰ ਅੱਗੇ ਲਾ ਦਿਉ, ਜਿਹਦੇ ਪਿੱਛੇ ਪੈਸਾ ਹੈਗਾ ਉਹਨੂੰ ਅੱਗੇ ਲਾ ਦਿਉ, ਦੇਸ਼ ਦੀ ਜਨਤਾ ਦਾ ਫੈਸਲਾ ਸਿਆਸਤ ਨਹੀਂ ਮੰਨਦੀ। ਕਿੰਗਰਾ ਸਾਹਿਬ ਨਹੀਂ, ਦੇਖੋ ਕੇਪੀ, ਭਾਰਤ ਦੀ ਜਨਤਾ ਨੇ ਕੇਂਦਰ ਸਰਕਾਰ ਦੇ ਵਿੱਚ ਮੈਂਡੇਟ ਦਿੱਤਾ, ਬੀਜੇਪੀ ਨੂੰ ਵਧਾਈ ਦਿੱਤੀ, ਅਸੀਂ ਆਪਦੀ ਸਰਕਾਰ ਚਲਾਉਣ, ਮਜ਼ੇ ਮਾਨਣ, ਕੰਟਰੀ ਨੂੰ ਜਿਵੇਂ ਚਲਾਉਣਾ ਉਵੇਂ ਚਲਾਉਣ, ਕਰੋਨਾ ਜਿਵੇਂ ਹੈਂਡਲ ਕਰਨਾ ਹੈ, ਫਾਈਨੈਂਸ਼ੀਅਲ ਜਿਵੇਂ ਹੈਂਡਲ ਕਰਨਾ ਹੈ, ਐਗਰੀਕਲਚਰ ਜਿਵੇਂ ਹੈਂਡਲ ਕਰਨੀ ਹੈ, ਉਹਨਾਂ ਨੂੰ ਮੈਂਡੇਟ ਹੈ। ਇਸੇ ਤਰ੍ਹਾਂ ਰਾਜਸਥਾਨ ਦੀ ਜਨਤਾ ਨੇ ਮੈਂਡੇਟ ਦਿੱਤਾ ਸੀ ਕਾਂਗਰਸ ਨੂੰ, ਇਸੇ ਤਰ੍ਹਾਂ ਮੱਧ ਪ੍ਰਦੇਸ਼ ਦੀ ਜਨਤਾ ਨੇ ਮੈਂਡੇਟ ਦਿੱਤਾ ਸੀ ਕਾਂਗਰਸ ਨੂੰ। ਲੇਕਿਨ ਜੋ ਉੱਥੇ ਮੱਧ ਪ੍ਰਦੇਸ਼ ਦੇ ਵਿੱਚ ਜੋ ਹਾਲਤ ਕੀਤੀ ਹੈ ਭਾਰਤ ਦੇ ਸੰਵਿਧਾਨ ਦੀ, MLA ਨੂੰ ਮੰਤਰੀ ਬਣਾ ਕੇ, ਮੈਂ ਦਾਅਵੇ ਨਾਲ ਕਹਿ ਸਕਦਾ ਚੁੱਪ ਕਰ ਜੋ ਵੱਖਰੀ ਗੱਲ ਹੈ, ਪਰ ਉਹ ਸ਼ਰਮਨਾਕ ਗੱਲ ਹੈ। ਮੈਂ ਚੰਨੀ ਸਾਹਿਬ ਨੂੰ ਪੁੱਛਦਾ, ਜੋ ਮੱਧ ਪ੍ਰਦੇਸ਼ ਦੇ ਵਿੱਚ ਕੈਬਨਿਟ ਬਣਾਈ ਗਈ ਹੈ, ਮੰਤਰੀ ਮੰਡਲ ਦਾ ਵਿਸਤਾਰ ਕੀਤਾ ਗਿਆ ਹੈ, ਉਹ ਕਿੰਨਾ ਕੁ ਸੰਵਿਧਾਨਕ ਹੈ ਤੇ ਕਿੰਨਾ ਕੁ ਜਨਤਾ ਦੇ ਮੈਂਡੇਟ ਦੇ ਉੱਤੇ ਨਿਰਧਾਰਿਤ ਹੈ? ਤੇ ਦੇਖੋ ਇੱਥੇ ਸੰਵਿਧਾਨ ਦੇ ਵਿੱਚ ਹੋਣਾ ਚਾਹੀਦਾ, ਜਿਹੜਾ MLA ਜਿਸ ਪਾਰਟੀ ਤੋਂ ਜਿੱਤਿਆ, ਜੇ ਉਸ ਪਾਰਟੀ। ਕਿੰਗਰਾ ਸਾਹਿਬ ਇਹੀ ਸਵਾਲ ਤੁਹਾਡੇ ਤੇ ਵੀ ਆਊਗਾ। ਕਿੰਗਰਾ ਸਾਹਿਬ ਰਾਜਸਥਾਨ ਦੇ ਵਿੱਚ ਜੇ ਸਰ ਸੁਣ ਲਓ, ਸਰ ਕਿੰਗਰਾ ਸਾਹਿਬ ਸਵਾਲ ਸੁਣ ਲਓ, ਸਰ ਸਵਾਲ ਸੁਣ ਲਓ, ਜੇ ਰਾਜਸਥਾਨ ਵਿੱਚ ਸਥਿਤੀ ਜਿਉਂ ਦੀ ਤਿਉਂ ਰਹਿੰਦੀ ਹੈ, ਸਚਿਨ ਪਾਇਲਟ ਹੈ ਤੁਹਾਡੇ ਨਾਲ ਨਹੀਂ ਮੰਨਦੇ, ਫਿਰ ਤੁਸੀਂ ਕੈਬਨਿਟ ਦਾ ਵਿਸਤਾਰ ਤੁਸੀਂ ਵੀ ਕਰੋਗੇ, ਬੀਜੇਪੀ ਡਿਮਾਂਡ ਇਹ ਕਰਦੀ ਪਈ ਹੈ ਜੇ ਤੁਸੀਂ ਵਿਸਤਾਰ ਕਰੋਗੇ ਤਾਂ ਫਲੋਰ ਟੈਸਟ ਕਰਾ ਲਓ, ਤੇ ਤੁਹਾਡੇ ਤੇ ਵੀ ਇਹੀ ਸਵਾਲ ਆ ਰਿਹਾ। ਕਿੰਗਰਾ ਸਾਹਿਬ ਆਪਾਂ ਸਿਧਾਂਤਕ ਗੱਲ ਕਰ ਰਹੇ ਹਾਂ, ਤੁਸੀਂ ਕਹਿੰਦੇ ਸੀ ਸੰਵਿਧਾਨ ਦੇ ਵਿੱਚ ਕਿਹੜੀਆਂ ਕਮੀਆਂ ਨੇ। ਸਭ ਤੋਂ ਪਹਿਲਾਂ ਮੈਂ ਚੰਨੀ ਸਾਹਿਬ ਨੂੰ ਇੱਕ ਸਵਾਲ ਪੁੱਛਦਾ, ਪ੍ਰੋਫੈਸਰ ਮਨਜੀਤ ਸਿੰਘ ਅੱਗੇ ਵੀ ਇੱਕ ਸਵਾਲ ਰੱਖਦਾ, ਇੱਕ ਸਮੱਸਿਆ ਰੱਖਦਾ।
ਤੁਸੀਂ ਦੱਸੋ ਸਾਡੀ ਰਾਜ ਸਭਾ ਡਿਫੈਕਟੋ ਲੋਕ ਸਭਾ ਹੈ ਕਿ ਨਹੀਂ ਹੈ? ਸਾਡੀ ਰਾਜ ਸਭਾ ਡਿਫੈਕਟੋ ਲੋਕ ਸਭਾ ਹੈ ਕਿਉਂਕਿ ਵੱਡੀਆਂ ਸਟੇਟਾਂ ਦੇ ਜ਼ਿਆਦਾ ਐਮ ਪੀ ਹੈ, ਛੋਟੀਆਂ ਸਟੇਟਾਂ ਦੇ ਘੱਟ ਐਮ ਪੀ ਹੈ। ਜਿਨ੍ਹਾਂ ਦੇਸ਼ਾਂ ਦੇ ਵਿੱਚ ਬਾਏ ਕੈਮਰਲ ਸਿਸਟਮ ਹੈ ਤੇ ਫੈਡਰਲ ਸਿਸਟਮ ਹੈ, ਅਮਰੀਕਾ ਦੇ ਵਿੱਚ ਹਰ ਸਟੇਟ ਚੋਂ ਦੋ ਬੰਦੇ ਆਉਂਦੇ ਆ ਰਾਜ ਸਭਾ ਚ, ਸੈਨੇਟ ਦੇ ਵਿੱਚ, ਚਾਹੇ ਉਹ ਸਟੇਟ ਛੋਟੀ ਹੋਵੇ ਚਾਹੇ ਸਟੇਟ ਵੱਡੀ ਹੋਵੇ। ਲੇਟ ਜੁਆਇਨ ਕੀਤੀ ਹੈ ਸਰ, ਤੁਸੀਂ ਆਪਦੀ ਪਾਰਟੀ ਦੇ ਖਿਲਾਫ ਹੀ ਗੋਲ ਕਰਦੇ ਪਏ ਹੋ ਇਹ? ਚੰਨੀ ਸਾਹਿਬ ਜਿਹੜੀਆਂ ਸਰਦਾਰ ਪਟੇਲ ਦਾ, ਠੀਕ ਹੈ ਚੰਨੀ ਸਾਹਿਬ, ਕਾਂਗਰਸ ਪਾਰਟੀ ਦੇ ਮੈਂਬਰ ਸੀ, ਕਾਂਗਰਸ ਦੇ ਹੋਮ ਮਿਨਿਸਟਰ ਸੀ, ਠੀਕ ਹੈ ਕਿੰਗਰ ਸਾਹਿਬ, ਯੂਨਿਟੀ ਉਹਨਾਂ ਨੇ ਕੀਤੀ ਹੈ। ਜੇ ਉਹਨਾਂ ਦੀ ਸੋਚ ਅੱਜ ਦੀ ਸਰਕਾਰ ਵਰਗੀ ਹੁੰਦੀ, ਭਾਰਤ ਇੱਕ ਨਾ ਹੁੰਦਾ ਕਦੇ ਵੀ, ਕਦੇ ਇੱਕ ਨਾ ਹੁੰਦਾ ਭਾਰਤ, ਠੀਕ ਹੈ ਕਿੰਗਰ ਸਾਹਿਬ। ਚੰਨੀ ਸਾਹਿਬ ਜਿਹੜਾ ਸਵਾਲ ਇਹਨਾਂ ਨੇ ਖੜਾ ਕੀਤਾ ਉਹ ਵਿਚਾਰਧਾਰਾ ਵਾਲਾ ਸਵਾਲ ਹੀ ਹੈ। ਜੇ ਤੁਸੀਂ ਇਹਨਾਂ ਦੀ ਮੰਨੀ ਹੁੰਦੀ ਜਾਂ ਕਾਂਗਰਸ ਪਾਰਟੀ ਜੋ ਹੁਣ ਤੀਕਰ ਕੁਛ ਕੀਤਾ ਹੈਗਾ ਤਾਂ ਫਿਰ ਇਹੋ ਜਿਹੀ ਸਥਿਤੀ ਨਾ ਪੈਦਾ ਹੁੰਦੀ। ਇਹ ਕਹਿੰਦੇ ਵੀ ਸਾਡੀ ਵਿਚਾਰਧਾਰਾ ਤੁਸੀਂ ਮੰਨਦੇ ਹੀ ਨਹੀਂ ਪਏਗੇ, ਤੁਸੀਂ ਸਾਡੀ ਵਿਚਾਰਧਾਰਾ ਨੂੰ ਤਾਂ ਖਤਮ ਕਰਨ 'ਚ ਲੱਗੇ ਹੋਏ ਹੋ। ਦੇਖੋ ਇਹ ਪਾਰਟੀ ਨੇ 60-65 ਸਾਲ ਰਾਜ ਕੀਤਾ ਔਰ 60-65 ਸਾਲ ਰਾਜ ਕਰਨ ਤੋਂ ਬਾਅਦ ਇੰਨੀ ਖੋਖਲੀ ਹੋ ਗਈ ਆਪਾਂ ਨੂੰ। ਹੁਣ ਮੈਂ ਜੇ ਕਮੈਂਟਰੀ ਕਰਾਂਗਾ ਤਾਂ ਪਤਾ ਨਹੀਂ ਉਹ ਬਹੁਤ ਕੀ ਕਹਿ ਸਕਦੇ ਆਪਾਂ ਕਾਂਗਰਸ ਬਾਰੇ। ਸਾਰੇ ਹਿੰਦੁਸਤਾਨ ਦੇ ਸਾਰੇ ਲੋਕ ਤਾਂ ਗਲਤ ਨਹੀਂ ਹੈਗੇ, ਸਾਰੀਆਂ ਇੰਸਟੀਟਿਊਸ਼ਨ ਗਲਤ ਨਹੀਂ ਹੈਗੀਆਂ, ਸਾਰੀ ਪੜ੍ਹਾਈ ਲਿਖਾਈ ਗਲਤ ਨਹੀਂ ਹੈਗੀ। ਇਹ ਜਿਹੜੀ ਕਿਗਰਾ ਸਾਹਿਬ ਬਹਿਸ ਕਰ ਰਹੇ ਨੇ ਉਹ ਜਿਹੜੀ ਕੰਸਟੀਟਿਊਸ਼ਨ ਦਾ ਪਾਰਟ ਹੈਗਾ ਉਹ ਇਸ ਬਹਿਸ ਤੇ ਅੱਜ ਦੇ ਮੁੱਦੇ ਦੇ ਉੱਪਰ ਜੇ ਕਰਾਂਗੇ ਤਾਂ ਸ਼ਾਇਦ ਅਸੀਂ ਇੱਕ ਸਾਈਡ ਨੂੰ ਨਿਕਲਾਂਗੇ, ਅਸੀਂ ਅੱਜ ਦੇ ਮੁੱਦੇ ਤੇ ਨਹੀਂ ਰਹਾਂਗੇ। ਕਿਉਂ ਜਿਹੜਾ ਮੁੱਦਾ ਤੁਸੀਂ ਕਹਿ ਰਹੇ ਸੀ ਸਰ, ਮੁੱਦਾ ਡੈਮੋਕ੍ਰੇਸੀ ਦਾ ਸਰ, ਡੈਮੋਕ੍ਰੇਸੀ ਦਾ ਹੀ ਮੁੱਦਾ ਹੈ ਸਰ, ਡੈਮੋਕ੍ਰੇਸੀ ਦਾ ਅੱਜ। ਹਾਂ ਡੈਮੋਕ੍ਰੇਸੀ ਹੁਣ ਇਹ ਕਿ ਅਸੀਂ ਇਹ ਕਹਿ ਰਹੇ ਹਾਂ ਕਿ ਭਾਈ ਜੇ ਜੇ ਤੁਹਾਡੇ ਕੋਲ ਮੈਜੋਰਿਟੀ ਹੈਗੀ ਹੈ ਤੇ ਤੁਸੀਂ ਪਹਿਲਾਂ ਫਲੋਰ ਟੈਸਟ ਕਰਾਓ ਫਿਰ ਤੁਸੀਂ ਐਕਸਪੈਂਸ਼ਨ ਕਰੋ। ਇਹਨਾਂ ਨੇ ਹੁਣ ਐਕਸਪੈਂਸ਼ਨ ਪਹਿਲਾਂ ਕਰਨੀ ਹੈ ਕਿਉਂਕਿ ਸਾਰਾ ਕੁਛ ਲੋਲੀਪੋਪ ਵੰਡੇ ਜਾ ਰਹੇ, ਉਹ ਲੋਲੀਪੋਪ ਵੰਡ ਕੇ ਵੀ ਪਤਾ ਨਹੀਂ ਇਕੱਠੇ ਰਹਿੰਦੇ ਆ ਕਿ ਨਹੀਂ ਰਹਿ ਸਕਦੇ। ਬਾਕੀ ਸਭ ਜਿਹੜਾ ਚੰਨੀ ਸਾਹਿਬ, ਚੰਨੀ ਸਾਹਿਬ ਜੇ ਸਚਿਨ ਪਾਇਲਟ ਕੋਲ ਨੰਬਰ ਜ਼ਿਆਦਾ ਹੁੰਦੇ ਫਿਰ ਤੁਸੀਂ ਵੀ ਹਿਸਾਬ ਤਾਬ ਲਾ ਲੈਂਦੇ ਵੀ ਸਚਿਨ ਪਾਇਲਟ ਨੂੰ ਫਿੱਟ ਕਿੱਥੇ ਕਰਨਾ, ਹੁਣ ਤੁਹਾਡੇ ਲਈ ਵੀ ਔਖਾ ਹੋਇਆ ਪਿਆ ਕੰਮ ਵੀ ਕਰੀਏ ਕੀ ਸਚਿਨ ਪਾਇਲਟ ਕੋਲ ਨੰਬਰ ਘੱਟ ਹੈ ਕਿਉਂਕਿ ਇਹ ਪਾਇਲਟ ਪ੍ਰੋਜੈਕਟ ਹੈ ਸਰ। ਚੰਨੀ ਸਾਹਿਬ ਸਾਰਾ ਦੇਸ਼ ਦੇਖਦਾ ਪਿਆ ਇਹ ਪਾਇਲਟ ਪ੍ਰੋਜੈਕਟ ਹੈ, ਪਤਾ ਨਹੀਂ ਕਿੱਥੇ ਕਿਤੇ ਫਿੱਟ ਕਰ ਦੇਣਾ ਤੁਸੀਂ ਲੋਕਾਂ ਨੇ। ਤੁਸੀਂ ਨਹੀਂ ਨਹੀਂ ਇਹ ਪਾਇਲਟ ਇਹ ਇੱਦਾਂ ਦਾ ਨਹੀਂ ਹੈਗਾ। ਤੁਸੀਂ ਇਹ ਦੇਖੋ ਇਹਨਾਂ ਨੇ ਜਿੰਨੇ ਇੰਡੀਪੈਂਡੈਂਟ ਐਮ ਐਲ ਏ ਨੇ ਬਾਕੀ ਪਾਰਟੀਆਂ ਦੇ ਜਿਹੜੇ ਐਮ ਐਲ ਏ ਉਹਨਾਂ ਨੂੰ ਵੀ ਗੱਠਜੋੜ ਕਰੀ ਜਾ ਰਹੇ ਨੇ। ਇਹਦੇ ਲੜਾਈ ਤੇ ਲੜਾਈ ਸਿਰਫ ਇਹ ਹੈਗਾ ਵੀ ਅਸ਼ੋਕ ਗਹਿਲੋਟ ਜੀ ਕਿਸ ਤਰ੍ਹਾਂ ਪਾਵਰ ਦੇ ਵਿੱਚ ਰਹਿ ਸਕਦੇ ਨੇ। ਹੁਣ ਤੁਸੀਂ ਸਟੇਟਮੈਂਟ ਦੇਖੋ, ਪਹਿਲਾਂ ਕੱਲ੍ਹ ਸਟੇਟਮੈਂਟ ਸੀਗੀ ਸੁਰਜੇਵਾਲਾ ਸਾਹਿਬ ਦੀ ਕਿ ਜੀ ਇਹ ਤਾਂ ਫੈਮਿਲੀ ਅਫੇਅਰ ਹੈ, ਇੱਕ ਜੇ ਫੈਮਿਲੀ ਦਾ ਕੋਈ ਮੈਂਬਰ ਨਾਰਾਜ਼ ਹੁੰਦਾ ਸੀ ਉਹਨੂੰ ਮਨਾ ਲਾਂਗੇ, ਮਨਾਉਣ ਵਾਲੀ ਗੱਲ ਚਲੋ ਹੋ ਗਈ, ਮਨਾਈ ਜਾ ਸਕੂ, ਕਿਸੇ ਨੂੰ ਕੋਈ ਇਤਰਾਜ਼ ਨਹੀਂ। ਅੱਜ ਉਹਨੂੰ ਸਹਿ ਕੀ ਕਰਤਾ, ਡਿਪਟੀ ਚੀਫ ਮਿਨਿਸਟਰ ਤੋਂ ਸਹਿ ਕਰਤਾ, ਉਹਨੂੰ ਕਾਂਗਰਸ ਦੀ ਪ੍ਰਧਾਨਗੀ ਤੋਂ ਕਰਤਾ। ਇੱਦਾਂ ਜਿਸ ਪਾਰਟੀ ਦੇ ਵਿੱਚ ਚੰਗੇ ਜਿਹਨਾਂ ਦੇ ਜੀਨਸ ਦੇ ਵਿੱਚ ਕਾਂਗਰਸ ਹੈਗੀ, ਜੇ ਉਹਨਾਂ ਨੇਤਾਵਾਂ ਦਾ ਯੰਗਸਟਰ ਦਾ ਜਿਹਨਾਂ ਨੇ ਆ ਕੇ ਅੱਗੇ ਦੇਸ਼ ਦੀ ਕੌਮ ਵਾਗਡੋਰ ਸੰਭਾਲਣੀ, ਉਹਨਾਂ ਨੂੰ ਇੰਨਾ ਹਿਊਮੀਲੀਏਟ ਕਰ ਸਕਦੇ ਹੈ, ਇੰਨਾ ਕਰ ਸਕਦੇ ਨੇ, ਬੇਇੱਜ਼ਤ ਕਰ ਸਕਦੇ ਨੇ, ਤੇ ਇਹਨਾਂ ਦੇ ਵਿੱਚ ਕੌਣ ਰਹੇਗਾ, ਕੌਣ? ਤੁਸੀਂ ਮੈਨੂੰ ਇਹ ਦੱਸੋ, ਆਪ ਗੈਸ ਕਰੋ। ਹਾਂਜੀ ਕਿੰਗਰਾ ਸਾਹਿਬ, ਯੰਗਸਟਰ ਤੁਹਾਨੂੰ ਪਸੰਦ ਨਹੀਂ ਕਿਉਂਕਿ ਜੇ ਯੰਗਸਟਰ ਕੋਈ ਖੜਾ ਹੁੰਦਾ ਤਾਂ ਰਾਹੁਲ ਗਾਂਧੀ ਦੀ ਰਾਜਨੀਤੀ ਦੇ ਲਈ ਖਤਰਾ ਹੋ। ਕਿੰਗਰਾ ਸਾਹਿਬ, ਚੰਨੀ ਸਾਹਿਬ ਨੂੰ ਮੈਂ ਇੱਕ ਗੱਲ ਦੱਸਣਾ ਚਾਹੁੰਦਾ, ਮੇਰਾ ਸਿਰ ਝੁਕਦਾ ਅਦਬ ਦੇ ਨਾਲ ਸਵਰਨ ਸਿੰਘ ਚੰਨੀ ਦੇ ਸਾਹਮਣੇ ਵੀ ਤੇ ਸਰਦਾਰ ਜ਼ਹਿਰ ਸਿੰਘ ਹੋਰਾਂ ਦੇ ਸਾਹਮਣੇ ਵੀ, ਜਿਨ੍ਹਾਂ ਨੇ ਫਰੀਦਕੋਟ ਦਾ ਜਿਹੜਾ ਹੈਗਾ, ਮੈਨੂੰ ਯਾਦ ਹੈ ਜਦੋਂ ਮੈਂ ਮਹਾਰਾਜਾ ਫਰੀਦਕੋਟ ਨੂੰ ਮਿਲਿਆ ਤਾਂ ਬਹੁਤ ਵੱਡਾ ਪੋਰਟਰੇਟ ਯਾਨੀ ਜ਼ਹਿਰ ਸਿੰਘ ਹੋਰਾਂ ਦਾ ਉਹਨਾਂ ਨੇ ਆਪਣੀ ਲਾਇਬ੍ਰੇਰੀ ਚ ਲਾਇਆ ਸੀ। ਮੈਂ ਪੁੱਛਿਆ ਰਾਜਾ ਸਾਹਿਬ, How this man is here in your library? He said, I must appreciate that the man went, Congress ne paida kita, Congress chak sakdi si oh. Congress jehdi hai, oh ek secular jathebandi si. Oh hi ek, mainu kehna nahi chahida, but I won't hesitate to say, oh hi ek Sikh nu rashtrapati bana sakdi hai, oh hi ek Sikh nu
कांग्रेस एक सिख नूं प्रधानमंत्री बना सकती राष्ट्रपति बना सकती है सर इहदा मतलब यह है तुसी सिख दी काबिलियत सवाल खड़े कर रहे हो जात पात ਇਹੜਾ ਤੁਸੀਂ ਆ ਸਿੱਖ ਵਾਲਾ ਇਸ਼ੂ ਖੜਾ ਕੀਤਾ ਜਾਤ ਪਾਤ ਵਾਲੀ ਸਿਆਸਤ ਹੈ ਉਹ ਰਾਜਸਥਾਨ ਵਿੱਚ ਵੀ ਚੱਲਦੀ ਪਈ ਹੈ ਗਹਿਲੋਤ ਨੂੰ ਹਟਾ ਕੇ ਤੁਸੀਂ ਪੰਗੇ ਨਹੀਂ ਲੈ ਸਕਦੇ ਦੇਖੋ ਇਹ ਸਾਡਾ ਜਿਹੜਾ ਤੁਸੀਂ ਜਾਂ ਤਾਂ ਦੋ ਗੱਲਾਂ ਕਰੋ ਸਿਧਾਂਤਕ ਬਹਿਸ ਕਰੋ ਜਾਂ ਰਾਜਸਥਾਨ ਸਰ ਤੁਸੀਂ ਆਪ ਲੈ ਕੇ ਆਏ ਹੋ ਨਾ ਸਿੱਖ ਦਾ ਇਸ਼ੂ ਮੈਂ ਤਾਂ ਨਹੀਂ ਲੈ ਕੇ ਆਇਆ ਕਿੰਗਰਾ ਸਾਹਿਬ ਤੁਸੀਂ ਲੈ ਕੇ ਆਏ ਹੋ ਮੈਂ ਸਿਧਾਂਤਕ ਗੱਲ ਕਰ ਰਿਹਾ ਮੈਂ ਸਿਧਾਂਤਕ ਕਾਂਗਰਸ ਪਾਰਟੀ ਦੀ ਗੱਲ ਕਰ ਰਿਹਾ ਅਸੀਂ ਸਿਧਾਂਤਾਂ ਦੇ ਉੱਤੇ ਖੜੇ ਆ ਸੈਕੂਲਰ ਪਾਰਟੀ ਹੈ ਕਾਸਟਿਜ਼ਮ ਚ ਬਲੀਵ ਨਹੀਂ ਕਰਦੀ खुशवंत सिंह की गल करते हो तुसीं खुशवंत सिंह ने शेल्टर लेना पिया किते होर जाके कांग्रेसी सिख सी ओ मारन वाले कौन सी जे कांग्रेसी सिखां नूं मार रहे सी तां कांग्रेसी नहीं सी मारदे फिर इहदा मतलब सिखां दे विरोधी सी ना कांग्रेस तुसीं फिर एक सवाल क्यों खड़ा कर रहे हो सिधांत का सी यानी जैत सिंह गुरांदी राष्ट्रपति दी कार क्यों पल्ली गई ओ कांग्रेस दे राष्ट्रपति सी ए सवाल पुछो तुसीं लोकां तों तुसीं डिस्टॉर्ट करदे हो ए गल्लां ठीक है कांग्रेस साहब मैं सवाल कर लेना चन्नी साहब इस सवाल का जवाब देना चाहोगे तुसी ज्ञानी जैल सिंह होरां दा मैं आ रहा कांग्रेस साहब आ रहा जे जवाब एक मिनट चन्नी साहब जे जवाब देना चाहते तो दे लो जे नहीं नहीं सवाल का जवाब देना चाहते तो यह डिबेट का हिस्सा भी नहीं गा चन्नी साहब हाँ जी गल हैगी है कि जितों तक किसी वेले कांग्रेस किसी होर तरह की सी जदों ज्ञानी जी पोलिटिक्स आए जो उन्होंने कुर्बानियां कीतियां जो एक होर जिहड़े फ्रीडम लहर के बंदे पैदा हुए थे वह होर तरह के सी वह बिल्कुल सारी चीज़ों तो उपर उठे हुए हुए थे उस तो बाद जिहड़े जिहड़े जिहड़ा अकाल तख्त अटैक होया और गोल्डन टैंपल से अटैक होया जां सिख राइट्स होए वह किसी होर पार्टी ने नहीं कराए आप छपा सकते हैं भी अकाल तख्त अटैक नहीं होया गोल्डन टैंपल से नहीं होया सिखां दा नस्लवाद नहीं होया तो ये चीज़ा ये तो बहुत वड्डियां गल्लां ने तो मेरा ख्याल आप बहुत होर तरह पासे निकलांगे और जो जे अटैक जे कांग्रेस की सरकार दे विच जे प्रेजिडेंट दी कार सेफ नहीं हैगी तां ओह किहदे करके सेफ नहीं है किहदा राज है उदों चन्नी साहब इस करके सेफ नहीं सी मारन वाले गुंडे सी कांग्रेसी नहीं सी मारन वाले गुंडे सी चलो बहस बड़ी लंबी हो जानी कांग्रेस साहब चन्नी साहब ये सवाल नूं आपां नहीं अड्रैस करना चाहते पर तुसीं सवाल खड़ा किया इसलिए डिबेट में शामिल करना पिया ब्रेक तो वापस आ रहे हैं गल लोकां दी हो रही है डेमोक्रेसी की हो रही है डेमोक्रेसी इस वक्त खतरे में तो नहीं है कि सवाल यही महत्वपूर्ण है कि ट्रैक पर देश की सियासत ब्रेक तो वापस आके आखिरी हिस्से में होवांगे देश की सियासत में कि विचारधारा का खात्मा हो जाएगा प्रसम अजीत सिंह आखिरी हिस्से में असी सर सारे फैसले दिल्ली करती पी है चाहे वह मौके की सरकार है चाहे विरोधी धिर जो बैठी दिल्ली चो सब कुछ हो रहा सर जी सूबे की सियासत है उन्होंने हथ कुछ होंगे या नहीं होंगे जिन्ना भी केपी सिंह माड़ा मोटा सीगा वह भी जाना लगा और लगातार जिहड़ा साडा सिस्टम आ ओ सॉरी यूनिटरी सिस्टम बनता जा रहा है केंद्रीकरण हो रहा सत्ता का और मैनू इस गल च कहण च कोई झिझक नहीं हैगी जो किंगरा जी कहण की कोशिश कर रहे थे मैं थोड़ा जिहा परस्पैक्टिव च कहना उस गल नूं तो फिर मैं अपनी गल कहना वह ये कह रहे थे कि कांग्रेस के राज दे विच मुसलमान सिख दलित कोई भी प्रेजिडेंट भी बन सकते हैं जां होर भी बनते चांस सीगे ऐ नहीं कि बिल्कुल सैकुलर पार्टी सी बथेरा कम्यूनलिज्म सीगा उहदे बावजूद भी कुछ सीगा पर जिहड़ा हुण रैबिट टाइप ऑफ कम्यूनलिज्म आ गया जिहनूं हिंदू राष्ट्र की बड़ी तकड़ी पाण चढ़ी हुई है उहदे च की तुसीं अज इमेजिन कर सकते हैं कि कोई जिन्हां नूं टिकटां ही नहीं मिलदियां वह गांह कित्थों खड़े हो खड़े होकर लड़ने
ਹੋਣਗੇ ਜਿਹੜੀ ਮੁਸਲਿਮ ਵੱਡੀ ਘੱਟ ਗਿਣਤੀ ਜਿਨ੍ਹਾਂ ਦੇ 15 ਕਰੋੜ ਬੰਦੇ ਹੈਗੇ ਆ ਕੀ ਉਹਨਾਂ ਦਾ ਕੋਈ ਪ੍ਰਧਾਨ ਮੰਤਰੀ ਜਾਂ ਇਹਨਾਂ ਵੱਲੋਂ ਮਿਨਿਸਟਰ ਉਸ ਕਿਸਮ ਦਾ ਜਾਂ ਉਸ ਕਿਸਮ ਦੇ ਜਿਹੜੇ ਆ ਹਾਂ ਜਿਹੜੇ ਪੁਰਾਣੇ ਉਹਨਾਂ ਦੇ ਵਿੱਚ ਰਲੇ ਹੋਏ ਆ ਉਹਨਾਂ ਨੂੰ ਜ਼ਰੂਰ ਨੋਮੀਨਲੀ ਕਿਸੇ ਨਾ ਕਿਸੇ ਤਰੀਕੇ ਨਾਲ ਰਿਪ੍ਰੈਜੈਂਟੇਸ਼ਨ ਦਿੱਤੀ ਜਾਂਦੀ ਰਹੂਗੀ ਇਸ ਕਰਕੇ ਇਹ ਥੋੜਾ 19 ਦਾ ਫਰਕ ਤੇ ਹੈਗਾ ਪਰ ਇਸ ਗੱਲ ਤੋਂ ਕਾਂਗਰਸ ਬਿਲਕੁਲ ਆਪਣੇ ਪਿੱਛੇ ਜਿਹੜੀ ਆਪਣੇ ਹੱਥ ਨਹੀਂ ਧੋ ਸਕਦੀ ਜ਼ਿੰਮੇਵਾਰੀ ਤੋਂ ਨਹੀਂ ਪਾ ਸਕਦੀ ਕਿ ਇਹਨਾਂ ਨੇ ਵੀ ਕਾਫੀ ਗਰਾਊਂਡ ਉਸ ਕਿਸਮ ਦੀ ਤਿਆਰ ਕੀਤੀ ਜਿਸ ਨੂੰ ਜਿਸ ਤੇ ਹੁਣ ਬੀਜੇਪੀ ਖੁੱਲ੍ਹੇਆਮ ਪਨਪ ਰਹੀ ਆ ਔਰ ਫਲੋਰਿਸ਼ ਹੋ ਰਹੀ ਹੈ ਇਹ ਰਾਜਨੀਤੀ ਜੋੜ ਤੋੜ ਦੀ ਖਰੀਦੋ ਫਰੋਖਤ ਦੀ ਕਾਂਗਰਸ ਵੇਲੇ ਵੀ ਸੀਗੀ ਹੁਣ ਉਹ ਨੰਗੇ ਚਿੱਟੇ ਰੂਪ ਤੇ ਆ ਗਈ ਰੋਜ਼ ਬੋਲੀ ਲੱਗਦੀ ਆ ਰੋਜ਼ ਜਿਸ ਤਰ੍ਹਾਂ ਸ਼ੇਅਰ ਮਾਰਕੀਟ ਦੇ ਵਿੱਚ ਹੁੰਦਾ ਆ ਉਹ ਰੋਜ਼ ਬੋਲੀ ਲੱਗਦੀ ਹੈ ਇਹਦੇ 15 ਕਰੋੜ ਅਖਬਾਰਾਂ 'ਚ ਨਹੀਂ ਆਇਆ ਕਿ 15-15 ਕਰੋੜ ਦੀ ਬੋਲੀ ਲੱਗ ਗਈ ਆ ਜੀ ਪਰ MLA ਜਿਹੜੀ ਆ ਇਸੇ ਤਰ੍ਹਾਂ ਹੀ ਕਰਨਾਟਕਾ ਦੇ ਵਿੱਚ ਸੀ ਕਿੰਨੀ ਸ਼ਰਮ ਦੀ ਗੱਲ ਆ ਤੁਸੀਂ ਦੇਖਣ ਤੇ ਆਓ ਕਿ MLA ਚੁਣੇ ਹੋਣ ਕਿੰਨੇ ਰਿਸਪੈਕਟੇਬਲ ਡੈਮੋਕ੍ਰੇਸੀ ਦੇ ਇੱਕ ਥੰਮ ਆ ਜਾਂ ਰਿਸਪੈਕਟੇਬਲ ਲੀਡਰ ਆ ਔਰ ਉਹਨਾਂ ਨੂੰ ਭੇਡਾਂ ਵਾਂਗੂ ਬੰਦ ਕਰਕੇ ਬੱਸਾਂ ਦੇ ਵਿੱਚ ਹੋਟਲਾਂ 'ਚ ਡੱਕਤਾ ਜਾਂਦਾ ਬਾਹਰ ਰਾਖੀ ਕੀਤੀ ਜਾਂਦੀ ਹੈ ਕਿ ਕੋਈ ਭੇਡ ਬਾਹਰ ਨਾ ਨਿਕਲ ਜੇ ਕਿ ਕਿਤੇ ਦੂਜੇ ਪਾਸੇ ਜਾ ਕੇ ਵਾੜੇ 'ਚ ਨਾ ਜਾ ਵੜੇ ਇਹ ਇਹ ਕੋਈ ਡੈਮੋਕ੍ਰੇਸੀ ਹੈ ਡੈਮੋਕ੍ਰੇਸੀ ਦਾ ਮਜ਼ਾਕ ਆ ਉਹਦੀ ਤੋਹੀਨ ਵੀ ਹੈਗੀ ਹੈ ਉਹ ਡੈਮੋਕ੍ਰੇਸੀ ਨਹੀਂ ਹੈ ਇੱਕ ਕਿਸਮ ਦੀ ਤੁਸੀਂ ਜਿਹੜੇ ਥੋੜੇ ਜਿਹੇ ਲੋਕਾਂ ਦੇ ਹੱਥ ਸਾਰੀ ਸੱਤਾ ਆ ਗਈ KP ਸਿੰਘ ਉਹਨਾਂ ਨੇ ਮਾਫੀਆ ਨੁਮਾ ਕਿਵੇਂ ਬੰਦਿਆਂ ਨੂੰ ਜੋੜਨਾ ਤੋੜਨਾ ਖਰੀਦਣਾ ਉਹ ਪੈਸਾ ਕਿੱਥੋਂ ਆਉਂਦਾ ਕਿਉਂ ਨਹੀਂ ਇਨਕੁਆਇਰੀ ਹੁੰਦੀ 15-15 ਕਿਹੜੇ ਕਿਹੜੇ ਆ ਉਹ ਜਿਹੜਾ ਮਤਲਬ ਕਿ ਵਿਚਾਰਧਾਰਾ ਜਿਹੜੀ ਤੁਸੀਂ ਬਾਰ ਬਾਰ ਰਿਪੀਟ ਕਰ ਰਹੇ ਅੱਜ ਦੇ ਸਬਜੈਕਟ ਦੀ ਵਿਚਾਰਧਾਰਾ ਤੇ ਛੱਡ ਦਿਓ ਉਹ ਰਸਤੇ ਵੀ ਛੱਡ ਦਿਓ ਇਸ ਵੇਲੇ ਜਿੰਨਾ ਲੋਕਾਂ ਦੇ ਹੱਥ ਸੱਤਾ ਹੈਗੀ ਆ KP ਸਿੰਘ ਜੀ ਉਹ ਬੜੀ ਖਤਰਨਾਕ ਔਰ ਖਾਸ ਕਰ ਜਿਹੜਾ ਉਹਦੇ ਚ ਮਲੰਮਾ ਹਿੰਦੂ ਰਾਸ਼ਟਰ ਦਾ ਚੜ ਰਿਹਾ ਇਸੇ ਕਰਕੇ ਤੁਸੀਂ ਆਉਣ ਵਾਲੇ ਸਮੇਂ 'ਚ ਦੇਖੋਗੇ ਕਿ ਕਾਨਸਟੀਟਿਊਸ਼ਨ ਹੁਣ ਸਿਰਫ ਕਾਗਜ਼ਾਂ ਦਾ ਇੱਕ ਪੀਸ ਫੰਡਾਮੈਂਟਲ ਰਾਈਟ ਦੀ ਗੱਲ ਕਰਿਆ ਵਰਵਰਾ ਉਹ ਰੋਜ਼ ਖਬਰਾਂ 'ਚ ਆ ਰਿਹਾ 9 ਲੱਖਾਂ ਰੋਜ਼ ਖਬਰਾਂ 'ਚ ਆ ਰਿਹਾ ਹੋਰ ਬੰਦੇ ਤੱਕੇ ਨਾ ਆ ਜਿਹੜੇ 50 ਬੰਦੇ ਮਰੇ ਆ ਦਿੱਲੀ ਦੇ ਪੁਰਾਣੇ ਛੱਡ ਲਓ ਤੁਸੀਂ ਉਹਦੇ ਵਿੱਚ ਜਿਹੜੇ ਬੰਦੇ ਪਿਸਤੌਲ ਚਲਾਉਂਦੇ ਆ ਉਹਨਾਂ 'ਚ ਕੋਈ ਕੇਸ ਨਹੀਂ ਬੜਾ ਗੰਭੀਰ ਸਵਾਲ ਹੈ ਜੇ ਤੁਸੀਂ ਇਹਦਾ ਜਵਾਬ ਦੇ ਸਕੋ ਤਾਂ ਚੰਨੀ ਸਾਹਿਬ ਸਵਾਲ ਇਹ ਹੈ ਕਿ ਤੁਸੀਂ ਆਪਣੀ ਵਿਚਾਰਧਾਰਾ ਸੂਬਿਆਂ ਦੀ ਸਿਆਸਤ ਦੇ ਵਿੱਚ ਰਾਜ ਕਰਕੇ ਦੇਸ਼ ਦੇ ਉੱਤੇ ਥੋਪਣਾ ਚਾਹੁੰਦੇ ਹੋ ਜਿਹੜੀ ਵਿਚਾਰਧਾਰਾ ਤੁਹਾਡੀ ਹਿੰਦੂ ਰਾਸ਼ਟਰ ਵਾਲੀ ਅਤੇ ਘੱਟ ਗਿਣਤੀਆਂ ਖਤਰੇ 'ਚ ਹੈ ਹਿੰਦੂ ਰਾਸ਼ਟਰ ਵਾਲੀ ਵਿਚਾਰਧਾਰਾ ਜਿਹੜੀ ਤੁਸੀਂ ਉਹ ਥੋਪਣਾ ਚਾਹੁੰਦੇ ਹੋ ਅਤੇ ਬਾਕੀ ਸਾਰੀ ਸਿਆਸਤ ਸਾਰੀ ਸਿਆਸੀ ਵਿਚਾਰਧਾਰਾ ਨੂੰ ਤੁਸੀਂ ਖਤਮ ਕਰਨਾ ਚਾਹੁੰਦੇ ਹੋ ਪ੍ਰਸਵ ਮਜੀਤ ਸਿੰਘ ਦਾ ਬੜਾ ਕੰਕਰੀਟ ਸਵਾਲ ਆ ਤੁਹਾਡੇ 'ਤੇ ਦੇਖੋ ਗੱਲ ਇਹ ਹੈਗੀ ਹੈ ਕਿ ਜਿਹੜਾ ਸਾਡਾ ਮੁਲਕ ਹੈ ਇਹ ਸੈਕੂਲਰ ਮੁਲਕ ਹੈ ਸੈਕੂਲਰ ਰਹੇਗਾ ਔਰ ਸੈਕੂਲਰਿਜ਼ਮ ਜੇ ਅਸੀਂ ਨਹੀਂ ਰੱਖਾਂਗੇ ਤਾਂ ਕੋਈ ਵੀ ਸਿਆਸਤ ਕੰਮ ਨਹੀਂ ਕਰ ਪਾਏਗੀ ਔਰ ਇਹ ਇੱਕ ਇੱਕ ਵਾਹਦ ਇੱਕ ਚੀਜ਼ ਹੋ ਗਈ ਮੈਂ ਤੁਹਾਨੂੰ ਇੱਕ ਥੋੜ੍ਹੀ ਜਿਹੀ ਐਗਜ਼ਾਮਪਲ ਦਿੰਦਾ ਕਿ ਇੱਕ ਲੇਬਲਿੰਗ ਹੋ ਗਈ ਕਿ ਜੀ ਜਿਹੜੀ ਕਾਂਗਰਸ ਹੈ ਉਹ ਸੈਕੂਲਰ ਹੈ ਔਰ ਜਿਹੜੀ ਸ਼ਾਇਦ BJP ਹੈ ਇਹ ਸ਼ਾਇਦ ਸੈਕੂਲਰ ਨਹੀਂ ਹੈ ਜੇ ਤੁਸੀਂ ਹਿਸਟਰੀ ਦੇ ਵਿੱਚ ਜਾਓਗੇ ਜਿੰਨੇ ਰਾਈਟਸ ਹੋਏ ਨੇ ਮੈਜੋਰਟੀ ਆਫ ਦੀ ਰਾਈਟਸ ਰਾਈਟਸ ਨੇ ਜਿਹੜੇ 80-90% ਉਹ ਕਾਂਗਰਸ ਰੂਲਡ ਔਰ ਕਾਂਗਰਸ ਰੂਲ ਦੇ ਉਹਨਾਂ ਸੀਟਾਂ ਦੇ ਵਿੱਚ ਔਰ ਉਹਨਾਂ ਵੇਲੇ ਹੋਏ ਨੇ ਅਕਾਲ ਤਖ਼ਤ ਕਹਿ ਰਹੇ ਹੈਗੇ ਆ ਉਹ ਤਾਂ BJP ਨੇ ਨੀ ਕਰਵਾਇਆ ਸੀਗਾ ਅਕਾਲ ਤਖ਼ਤ ਜਿੰਨੀ ਸਿੱਖ ਮੈਨੋਰਟੀ ਹੈਗੇ ਤੇ ਉਹ ਇੰਨਾ ਵੱਡਾ ਕੰਮ ਕੀਤਾ ਸੀ ਉਹਦੇ ਕਰਨ ਦੀ ਲੋੜ ਵੱਖਰੀ ਗੱਲ ਪਰ ਜਿਹੜੀ ਵੱਖਰੀ ਗੱਲ ਨੀ ਮੌਕੇ ਦੀ ਸਰਕਾਰ ਪ੍ਰਧਾਨ ਮੰਤਰੀ ਰਹੇ ਹੈ ਉਹਨਾਂ ਨੇ ਆਪਦੀ ਕਿਤਾਬ ਆਪਾਂ ਫੇਰ ਉੱਥੇ ਚਲੇ ਗਏ ਨਾ ਚੰਨੀ ਸਾਹਿਬ ਮੈਂ ਤਾਂ ਸਵਾਲ ਤੁਹਾਨੂੰ ਹੋਰ ਕੀਤਾ ਸੀ ਸਰ ਚੰਨੀ ਸਾਹਿਬ ਮੈਂ ਤਾਂ ਸਵਾਲ ਇਹ ਕੀਤਾ ਸੀ ਤੁਹਾਨੂੰ ਕਿ ਤੁਸੀਂ ਆਪਦੀ ਵਿਚਾਰਧਾਰਾ ਨੂੰ ਪ੍ਰਫੁੱਲਿਤ ਕਰਨ ਦੇ ਲਈ ਸੂਬਿਆਂ ਦੇ ਉੱਤੇ ਰਾਜ ਕਰਨਾ ਚਾਹੁੰਦੇ ਹੋ ਜਿਸ ਨਾਲ ਹਿੰਦੂ ਰਾਸ਼ਟਰ ਨੂੰ ਅੱਗੇ ਲਿਆਂਦਾ ਜਾ ਸਕੇ ਉਸ ਸਵਾਲ ਦਾ ਕੀ ਜਵਾਬ ਦੋਗੇ ਸਰ ਕੋਈ ਇਹੋ ਜਿਹੀ ਗੱਲ ਨਹੀਂ ਹੈਗੀ ਹੁਣ ਇਲੈਕਸ਼ਨ ਹੋਈਆਂ ਨੇ 2019 ਦੇ ਵਿੱਚ
ਪੰਜਾਬ ਦੇ ਵਿੱਚੋਂ ਕਿੰਨੀਆਂ ਸੀਟਾਂ ਕਾਂਗਰਸ ਨੂੰ ਮਿਲੀਆਂ ਨੇ, ਕਿੰਨੀਆਂ ਸੀਟਾਂ, 9 ਸੀਟਾਂ ਇਹਨਾਂ ਨੂੰ ਮਿਲੀਆਂ ਹੈਗੀਆਂ, ਔਰ ਆਪਣੀਆਂ 4 ਸੀਟਾਂ ਮਿਲੀਆਂ ਨੇ 2 ਅਕਾਲੀ ਦਲ ਨੂੰ, 2 ਬੀਜੇਪੀ ਨੂੰ। ਔਰ ਲੋਕਾਂ ਨੂੰ ਤੁਸੀਂ ਨਹੀਂ ਇੰਨਾ ਗੁੰਮਰਾਹ ਕਰ ਸਕਦੇ। ਇਹ ਲੋਕਾਂ ਨੂੰ ਪਤਾ, ਰਾਧਰੇ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਕਿ ਇਹ ਇੱਕ ਵਾਹਦ ਪਾਰਟੀ ਹੈਗੀ ਹੈ ਜਿਹੜੀ ਲੋਕਾਂ ਦੇ ਵਿੱਚੋਂ ਨਿਕਲ ਕੇ ਆਈ ਹੈ, ਲੋਕਾਂ ਦੇ ਦੁੱਖ ਦਰਦ ਨੂੰ ਸਮਝਦੀ ਹੈ, ਰਜਵਾੜਿਆਂ ਦੀ ਪਾਰਟੀ ਨਹੀਂ ਹੈਗੀ, ਔਰ ਉਹਨਾਂ ਨੂੰ ਉਹ ਲੋਕ ਉਹਨਾਂ ਤੋਂ ਕਨਵਿੰਸ ਨੇ ਕਿ ਇਹੀ ਇੱਕ ਪਾਰਟੀ ਹੈਗੀ ਹੈ। ਚੰਨੀ ਸਾਹਿਬ ਵਾਪਸ ਵਾਰ ਰਾਜਸਥਾਨ ਤੇ ਆ ਗਿਆ, ਵਸੁੰਧਰਾ ਰਾਜੇ ਕਿਸ ਪਰਿਵਾਰ ਨੂੰ ਬਿਲੋਂਗ ਕਰਦੇ ਆ? ਜੋਤਰੇ ਸਿੰਧੀਆ। ਮਿਸਟਰ ਸਿੰਧੀਆ ਕਿਸ ਪਰਿਵਾਰ ਨੂੰ ਬਿਲੋਂਗ ਕਰਦੇ ਆ ਚੰਨੀ ਸਾਹਿਬ? ਮਹਾਰਾਸ਼ਟਰ ਦੇ ਵਿੱਚ ਠਾਕਰੇ ਪਰਿਵਾਰ, ਪੰਜਾਬ ਦੇ ਵਿੱਚ ਬਾਦਲ ਪਰਿਵਾਰ, ਪਾਸਵਾਨ ਪਰਿਵਾਰ, ਕਿਹੜਾ ਕਿਹੜਾ ਪਰਿਵਾਰ ਗਿਣਾਵਾ ਸਰ ਮੈਂ? ਆਪਣਾ ਵਜੂਦ ਹੈ ਇਸ ਤਰ੍ਹਾਂ ਕਿ ਬੀਜੇਪੀ ਦਾ ਸੰਬੰਧ ਹੈਗਾ। ਮੈਂ ਬੀਜੇਪੀ ਬਾਰੇ ਜ਼ਰੂਰ ਕਹੂੰਗਾ ਕਿ ਇਹਦੇ ਵਿੱਚ ਉਹ ਬੰਦੇ ਨੇ ਜਿਹੜੇ ਗ੍ਰਾਸਰੂਟ ਤੋਂ ਆਏ ਹੋਏ। ਮੈਂ ਅਲਾਇੰਸ ਪਾਰਟਨਰਸ ਦੀ ਨਹੀਂ ਗੱਲ ਕਰਦਾ, ਕਿਉਂਕਿ ਉਹ ਆਪਣੇ ਬਲਬੂਤੇ ਤੇ ਆਪਣੇ ਸਰ। ਵਸੁੰਧਰਾ ਰਾਜ ਦੀ ਥਾਂ ਕੋਈ ਹੋਰ ਸੀਐਮ ਬਣ ਸਕਦਾ ਰਾਜਸਥਾਨ ਦਾ? ਹੈਜੀ, ਵਸੁੰਧਰਾ ਰਾਜ ਦੀ ਥਾਂ ਕੋਈ ਹੋਰ ਬਣ ਸਕਦਾ ਰਾਜਸਥਾਨ ਦਾ ਸੀਐਮ? ਦੇਖੋ, ਜਿਹੜਾ ਗ੍ਰਾਸਰੂਟ ਤੋਂ ਨਿਕਲਿਆ ਹੋਵੇ ਸਰ, ਬਣ ਸਕਦਾ ਪ੍ਰਧਾਨ ਮੰਤਰੀ ਬਣ ਸਕਦਾ ਤੇ ਚੀਫ ਮਿਨਿਸਟਰ ਕਿਉਂ ਨਹੀਂ ਬਣ ਸਕਦਾ? ਜੇ ਹਰਿਆਣੇ ਦਾ ਚੀਫ ਮਿਨਿਸਟਰ ਬਣ ਸਕਦਾ ਹੈ, ਮੱਧ ਪ੍ਰਦੇਸ਼ ਦਾ ਚੀਫ ਮਿਨਿਸਟਰ ਬਣ ਸਕਦਾ, ਬਾਕੀ ਸਟੇਟਾਂ ਦੇ ਚੀਫ ਮਿਨਿਸਟਰ ਬਣ ਸਕਦੇ ਨੇ, ਔਰ ਸਾਰੇ ਹੀ ਉਹ ਬਿਨਾਂ ਪਰਿਵਾਰਾਂ ਤੋਂ ਨੇ। ਤੁਸੀਂ ਤਾਂ ਆਪਾਂ ਪਰਿਵਾਰਵਾਦ ਦੀ ਗੱਲ ਕਰਦੇ, ਉਹ ਤਾਂ ਬਿਨਾਂ ਉਹ ਪਰਿਵਾਰ ਹੀ ਨਹੀਂ ਹੈਗੇ ਉਹਨਾਂ ਦੇ। ਜੇ ਉਹ ਬਣ ਸਕਦੇ, ਬੀਜੇਪੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਹਰੇਕ ਵਰਕਰ ਨੂੰ ਮਾਨ ਸਨਮਾਨ ਦਿੰਦੀ ਹੈ ਔਰ ਉਹਨੂੰ ਯੋਗ ਥਾਂ ਦਿੰਦੀ ਹੈ ਜਿਹੜੀ ਉਹਦੀ ਮਰਜ਼ੀ। ਕਿੰਗਰਾ ਸਾਹਿਬ, ਲਾਸਟ ਕਮੈਂਟ ਸਰ ਤੁਹਾਡਾ ਚਾਹੀਦੇ ਹੈ, ਤੁਹਾਡੀ ਪਾਰਟੀ ਹੈ ਵਰਕਰ ਨੂੰ ਮਾਨ ਸਨਮਾਨ ਨਹੀਂ ਦਿੰਦੀ, ਬੀਜੇਪੀ ਇਹ ਇਲਜ਼ਾਮ ਤੁਹਾਡੇ 'ਤੇ ਲਗਾ ਰਹੀ ਹੈ, ਮੈਂ ਤੁਹਾਡੇ 'ਤੇ ਇਲਜ਼ਾਮ ਇਹ ਲਾ ਰਿਹਾ ਕਿ ਤੁਸੀਂ ਦੋਨੋਂ ਪਾਰਟੀਆਂ ਵਰਕਰ ਨੂੰ ਮਾਨ ਸਨਮਾਨ ਨਹੀਂ ਦੇ ਰਹੀਆਂ? ਦੇਖੋ, ਜੇ ਚੰਨੀ ਸਾਹਿਬ ਨੂੰ ਪ੍ਰੈਜ਼ੈਂਟ ਕੈਬਨਿਟ ਦੀ ਫੰਕਸ਼ਨਿੰਗ ਦਾ ਪਤਾ ਹੈ ਤਾਂ ਕਿੰਨਾ ਕੁ ਮਾਨ ਸਨਮਾਨ ਮਿਲਦਾ ਹੈਗਾ ਐਮਪੀਆਂ ਨੂੰ ਤੇ ਕੈਬਨਿਟ ਦੇ ਵਿੱਚ ਲੋਕਾਂ ਨੂੰ, ਉਹ ਚੰਨੀ ਸਾਹਿਬ ਨੂੰ ਇਨਫੋਰਮੇਸ਼ਨ ਹੋਏਗੀ ਇਨਫਾਰਮਲ ਚੈਨਲਸ ਤੋਂ। ਮੈਨੂੰ ਪੱਕਾ ਪਤਾ ਹੈ ਕਿ ਜਿਸ ਲੈਵਲ ਤੇ ਚੰਨੀ ਸਾਹਿਬ ਰਿਟਾਇਰ ਹੋਏ ਆ, ਮੈਂ ਰਿਟਾਇਰ ਹੋਇਆ, ਇਹੋ ਜਿਹੀ ਇਨਫੋਰਮੇਸ਼ਨ ਫਲੋ ਕਰਦੀ ਰਹਿੰਦੀ ਹੈ ਸਾਡੇ ਕੋਲ। ਦੂਜੀ ਗੱਲ ਮੈਂ ਤੁਹਾਨੂੰ ਦੱਸਦਾ, ਪ੍ਰੈਜ਼ੈਂਟਲੀ ਸੀਬੀਐਸਈ ਦਾ ਸਿਲੇਬਸ ਰਿਵਾਈਜ਼ ਹੋਇਆ ਹੈ ਬਿਕੋਜ਼ ਆਫ ਕਰੋਨਾ, ਉਹਨੂੰ ਕੱਟ ਸ਼ਾਰਟ ਕੀਤਾ ਹੈ। ਉਹਦੇ 'ਚੋਂ ਕੀ ਕੱਢਿਆ ਗਿਆ? ਸੈਕੂਲਰਿਜ਼ਮ। ਸੈਕੂਲਰਿਜ਼ਮ ਕੱਢਣ ਵਾਲੀ ਗੱਲ, ਨੇਸ਼ਨ ਬਿਲਡਿੰਗ ਦੀਆਂ ਚੀਜ਼ਾਂ ਜਿੰਨੀਆਂ ਸੀਗੀਆਂ ਉਹ ਸਿਲੇਬਸ 'ਚੋਂ ਕੱਢਤੀਆਂ। ਉਹ ਭਾਈ, ਹਿਸਟਰੀ ਕੱਢ ਦਿਓ, ਕੋਈ ਫਰਕ ਨਹੀਂ ਪੈਂਦਾ, ਹਿਸਟਰੀ ਤਾਂ ਕਹਾਣੀ ਹੈ। ਔਰ ਉਹਨਾਂ ਨੇ ਲਿਖਾਈ ਹੈ ਜਿਹੜੇ ਬੰਦੇ ਉਸ ਵੇਲੇ ਪਾਵਰ 'ਚ ਸੀਗੇ। ਹਿਸਟਰੀ ਕ੍ਰੋਨੀਕਲ 'ਚ ਕੋਈ ਆਮ ਬੰਦਾ ਤਾਂ ਲਿਖਦਾ ਨੀਗਾ, ਜਾਂ ਤਾਂ ਕੋਈ ਪ੍ਰੋਫੈਸਰ ਸਾਹਿਬ ਵਰਗਾ ਰਿਸਰਚ ਕਰਦਾ ਹੈ, ਜਾਂ ਰਾਜਾ ਲਿਖਾਉਂਦਾ, ਜਾਂ ਜਿਹਨਾਂ ਦਾ ਰਾਜ ਹੁੰਦਾ ਉਹ ਲਿਖਾਉਂਦੇ ਆ। ਹਿਸਟਰੀ ਕੱਢ ਦਿੰਦੇ, ਤੁਸੀਂ ਸੈਕੂਲਰਿਜ਼ਮ ਕੱਢ ਦਿੱਤਾ। ਔਰ ਚੰਨੀ ਸਾਹਿਬ ਕਹਿੰਦੇ ਸਾਡੀ ਪਾਰਟੀ ਸੈਕੂਲਰ ਹੈ, ਤੁਸੀਂ ਸਭ ਤੋਂ ਪਹਿਲਾਂ ਸੈਕੂਲਰਿਜ਼ਮ ਦਾ ਚੈਪਟਰ ਕੱਢਿਆ ਜਿਹੜੀ। ਉਹ ਚੰਨੀ ਸਾਹਿਬ ਕਹਿੰਦੇ ਸਿਟੀਜ਼ਨਸ਼ਿਪ ਦਾ ਵੀ ਕੱਢਿਆ, ਫੈਡਰਲਿਜ਼ਮ ਦਾ, ਕਿੰਗਰਾ ਸਾਹਿਬ ਸਿਟੀਜ਼ਨਸ਼ਿਪ ਦਾ ਵੀ ਕੱਢਿਆ, ਫੈਡਰਲਿਜ਼ਮ ਦਾ ਵੀ ਕੱਢਿਆ, ਸਿਟੀਜ਼ਨਸ਼ਿਪ ਦਾ ਵੀ ਕੱਢਿਆ, ਫੈਡਰਲਿਜ਼ਮ ਦਾ ਕੱਢਿਆ। ਚੰਨੀ ਸਾਹਿਬ, ਇਹ ਪਾਰਟੀ ਸਵਾਲ ਕਰੋ ਬੈਠ ਕੇ ਕਿ ਇਹ ਚੈਪਟਰ ਕੱਢਣ ਵਾਲੇ ਨਹੀਂ ਹੈ, ਇਹ ਨੇਸ਼ਨ ਬਿਲਡਿੰਗ। ਠੀਕ ਠੀਕ ਹੈ ਕਿੰਗਰਾ ਸਾਹਿਬ, ਰਸਮ ਜੀ ਸੇ ਲਾਸਟ ਕਮੈਂਟ ਚੰਨੀ ਸਾਹਿਬ ਕੁਝ ਕਹਿਣਾ ਚਾਹ ਰਹੇ ਨੇ? ਜਿਹੜਾ ਸਿਲੇਬਸ ਹੈਗਾ ਇਹ ਇਦਾਂ ਮੰਨਿਆ ਜਾ ਰਿਹਾ ਜਿਵੇਂ ਕਿ ਫਾਰਐਵਰ ਉਡਾ ਦਿੱਤਾ ਗਿਆ। ਨੰਬਰ 1, ਇਹ ਜਿਹੜੇ ਬੱਚਿਆਂ ਨੇ 8ਵੀਂ ਚ ਪੜਿਆ ਉਹ 9ਵੀਂ ਚ ਪੜਨਗੇ, 9ਵੀਂ ਚ ਪੜਿਆ। ਠੀਕ ਹੈ ਚੰਨੀ ਸਾਹਿਬ, ਆਪਣਾ ਡਿਬੇਟ ਦਾ ਵਿਸ਼ਾ ਨਹੀਂ ਹੈਗਾ ਇਹ। ਪ੍ਰਸਮਨਜੀਤ ਸਿੰਘ, ਲਾਸਟ ਕਮੈਂਟ ਸਰ ਤੁਹਾਡਾ ਚਾਹੀਦਾ, ਕਿਹੜੇ ਨੋਟ ਤੇ ਡਿਬੇਟ ਨੂੰ ਸਮਾਪਤ ਕੀਤਾ ਜਾਵੇ? ਮੈਂ ਸਵਾਲ ਇੱਕੋ ਹੀ ਕੀਤਾ ਸੀ, ਦੇਸ਼ ਦੀ ਸਿਆਸਤ ਵਿੱਚ ਕਿਹੜੀ ਵਿਚਾਰਧਾਰਾ ਦਾ ਖਾਤਮਾ ਹੋ ਜਾਵੇਗਾ? ਕੋਈ ਹੈ ਸਰ ਵਿਚਾਰਧਾਰਾ ਜਿਹੜੀ ਖਤਮ ਹੋ ਜਾਊਗੀ ਤੇ ਕੋਈ ਵਿਚਾਰਧਾਰਾ ਜਿਹੜੀ ਥੋਪ ਦਿੱਤੀ ਜਾਊਗੀ, ਜਾਂ ਇਹ ਦੋਨੋਂ ਵਿਚਾਰਧਾਰਾ ਜਿਹੜੀਆਂ ਰਵਾਇਤੀ ਵਿਚਾਰਧਾਰਾ ਹੈਗੀਆਂ ਉਹਨੂੰ ਛੱਡ ਕੇ ਕੋਈ ਨਵੀਂ ਵਿਚਾਰਧਾਰਾ ਦਾ ਜਨਮ ਹੋ ਜਾਵੇਗਾ? ਦੇਖੋ, ਸਾਡਾ ਦੇਸ਼ ਨਾ ਤੇ ਉਹ ਇੱਕ ਕਿਸਮ ਦੇ ਰੰਗ ਦਾ ਹੈਗਾ ਆ, ਨਾ ਇੱਕ ਕਿਸਮ ਦੀ ਵਿਚਾਰਧਾਰਾ ਆ। ਸਵਾਲ ਇਹ ਆ ਕਿ ਸਾਰੀਆਂ ਵਿਚਾਰਧਾਰਾ ਨੂੰ ਡੈਮੋਕ੍ਰੇਸੀ 'ਚ ਬਰਾਬਰ ਦਾ ਚਾਂਸ ਮਿਲਣਾ ਚਾਹੀਦਾ, ਪਰ ਉਹ ਸਾਰੀਆਂ ਵਿਚਾਰਧਾਰਾਵਾਂ ਨੂੰ ਟਹਿਸ ਨਹਿਸ ਕਰਕੇ ਇੱਕ ਹਿੰਦੂ ਰਾਸ਼ਟਰ ਦੀ ਵਿਚਾਰਧਾਰਾ ਥੋਪਣ ਦੀ ਪੂਰੀ ਤਿਆਰੀ ਹੈ। ਔਰ ਜੋ ਖੁਦ ਬੀਜੇਪੀ ਦੇ ਟੌਪ ਦੇ ਲੀਡਰ ਕਹਿ ਰਿਹਾ ਕਿ ਅਸੀਂ ਹੁਣ 2050 ਤੱਕ, ਸਰ ਰਾਜਸਥਾਨ ਦੀ ਰਾਜਨੀਤੀ ਹਿੰਦੂ ਰਾਸ਼ਟਰਵਾਦ ਨਾਲ ਜੁੜਦੀ ਹੈ ਪ੍ਰਸਮਨਜੀਤ ਸਿੰਘ? ਬਿਲਕੁਲ ਨਹੀਂ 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 ਸੁਣੋ ਸੁਣੋ, ਮੈਂ ਜਿਹੜੀ ਗੱਲ ਕਹਿ ਰਿਹਾ ਹਾਂ ਇਹ ਬਿਲਕੁਲ ਉਹ ਤੁਸੀਂ ਛੱਡ ਦਿਓ, ਛੋਟੀਆਂ ਗੱਲਾਂ ਆ। ਨਹੀਂ, ਛੋਟੀ ਗੱਲ ਕਿਉਂ ਸਰ, ਰਾਜਸਥਾਨ ਦੀ ਤਪਦੀ ਰੇਤਾ ਕਰਕੇ ਤਾਂ ਰਾਜਨੀਤੀ ਸ਼ੁਰੂ ਹੋਈ ਹੈ, ਉਸੇ ਤੇ ਅਸੀਂ ਗੱਲ ਕਰ ਰਹੇ ਹਾਂ, ਉਸੇ ਵਿੱਚ ਤੁਸੀਂ ਪੁੱਛ ਰਹੇ ਹਾਂ ਕਿਹੜੇ ਟਰੈਕ ਤੇ ਦੇਸ਼ ਦੀ ਸਿਆਸਤ। ਬਿਲਕੁਲ, ਇਹ ਜਿਹੜੀ ਰਾਜਨੀਤੀ ਆ ਖਰੀਦੋ ਫਰੋਖਤ ਦੀ, ਇਹਦਾ ਮਤਲਬ ਇਹ ਹੈਗਾ ਕਿ ਕੋਈ ਵੀ ਪਾਰਟੀ ਕਿਤਿਓਂ ਵੀ ਜਿੱਤ ਕੇ ਆ ਜਾਏ,
अल्टीमेटली वो पैसे दे नाल उत्थे ही चले जाऊगी जिथे उन्होंने ले जाना चाहते हैं। तुसी जेड़े मर्जी प्लेटफॉर्म तो आ जाओ ताड़े इंडिपेंडेंट आ जाएंगे वो खरीदे जाएंगे दूसरे छोटियां पार्टियां आ जाएंगे। सर कांग्रेस हॉर्स ट्रेडिंग नहीं करती सी, कांग्रेस हॉर्स ट्रेडिंग नहीं करती सी पार्टियां। हाँ जी अपनी, हाँ जी कांग्रेस हॉर्स ट्रेडिंग नहीं करती सी, करती सी कौन कह रहा नहीं कर रही थी उतों से सीखा। मैं तो कहना ट्रेनिंग उत्थे मिली है हुण ये खुले आम हो गया, पर एक गल का फर्क जरूर है कांग्रेस यह नहीं सी चाहती कि बीजेपी को खत्म करता जाए, बीजेपी मुक्त भारत कभी नहीं किया। इसे तरीके कांग्रेस ने दूजिया पार्टियां कमजोर किया खत्म करने वाले, पर इतने जो हम हो रहा है बिल्कुल अलग फनोमेना है, इसको समझ लो। इतने पार्टियां की डेमोक्रेसी खतरा, बिल्कुल देश की डेमोक्रेसी खतरा, संविधान खतरा। संविधान हुण रह गया एक पासे, हुण कुछ हो रही इतने चलन वाला। चलो बहुत धन्यवाद रसमजीत सिंह, हरदीप सिंह अंगरा थोड़ा बहुत धन्यवाद, सुन सिंह चन्नी थोड़ा भी बहुत धन्यवाद। सवाल असी बहुत सारे किए हैं लोग राज के घर कि दिल्ली का थापड़ा है, सवाल कुल मिला के इस डिबेट के निचोड़ निकलिया कि खरीदो फोकत होंगी रहेगी, खरीदया जाएगा किंदे कोड़े किधर जा सकते हैं, किंदे अस्तावल में जा सकते हैं, वो खरीदो फोकत होंगी रहेगी। ये कांग्रेस ने शुरू किया, बीजेपी उसनों अगे वधा रही है, पर जिहड़ा प्रसम जी सिंह ने अखीर में पॉइंट रखिया वो पॉइंट ये रखिया कि पहला कांग्रेस पार्टिया की शक्ति या ताकत उन्होंने कमजोर तो करती सी, खत्म नहीं करती सी, पर बीजेपी चाहती है कि बाकी पार्टिया की ताकत उसनों खत्म किया जाए, तो यही खात्मा कहते डेमोक्रेसी लिए खतरा हैगा। पर सवाल यह हैगा जी पार्टी की इंटरनल डेमोक्रेसी हैगी है, लोग जी डेमोक्रेसी के लिए वोट करते हैं उन्होंने जिक्र कोई क्यों नहीं कर रहा। असी सवाल यही रखिया कि ट्रैक पर देश की सियासत, इस डिबेट ने तुम दस दिता होगा देश की सियासत कि ट्रैक पर खड़ी है, तो तुम इस ट्रैक के नाल कि तुरना है फैसला तुहाडे हाथ है, क्योंकि वोट तुम पानी है, तुम दसना इन्हों ट्रैक पर जाना। बहुत धन्यवाद।